जस्ट वी देख रहे हो तुसी, मैं के पी सिंह टू द पॉइंट में तुहाडा स्वागत करता। पंजाब विधानसभा इजलास पंजाब के मुद्दों के लिए हुंदा, इजलास है किन्नी वारी बुलाया जाना चाहिए तो किन्ने दिन लिए होना चाहिए, इस पर बहुत वड्डा डिबेट हो चुकी है। तो भी कहा जा चुका कि लखां रुपए इससे खर्च होंदे, हुण करोना काल है, सैनिटाइजर वरत्या जाएगा, मास्क वरत्या जाएगा, होर खर्चा भी वध सकता है। ये तुहाडी साडी जेब विचों जांदा खर्चा, ये गल याद रख्या करो। ये सरकार का खर्चा नहीं हुंदा, तुहाडी साडी जेब का खर्चा हुंदा, जिससे खर्चा ये सारा उस तो बाद बिल बनते हैं, बिल दे भुगतान है जिहड़े साबका होने तो बाद भी किए जाते हैं। तुहानूं पता कि लखां रुपए के बिल है जिहड़े सियासी लोगों के, वो पेंडिंग भी रह जाते हैं, तो फिर उसते रौला पैंदा, जो भुगतान हो जाता तो फिर कहिंदे आ पंजाब दे खजाने चो पैसे चले गए। पर सवाल खजाने का नहीं हैगा, सवाल तुहाडे मुद्दियां दा, तुहाडे मुद्दे किन्ने चके जाने हैं। पर इस सब दे विचाले करोना टैसट हो रहा, एम एल एस दे करोना टैसट होया, तो इस विच साजिश का शक प्रगटाया गया। असीं सवाल इक्को पुछना, इजलास तो पहला करोना का सियासी वायरस की है? बहुत सारे लीडरां दे करोना टेस्ट पॉजिटिव आ चुके हैं, तो इस चीज़ सियासत भी पकी हुई है कि इजलास तो बाहर रखने की सारी कवायत नहीं हैगी। असीं सवाल इक्को पुछांगे, वड्डा सवाल असीं ये पुछांगे, पंजाब विच करोना पॉजिटिव होने ते लीडरां दी पॉलिटिक्स नैगेटिव क्यों? इस सवाल पर बहस करांगे। पैनल साडा मौजूद हैगा, ये वो पैनल है जिन्होंने इजलास में हिस्सा लेना, पता नहीं लै पाएंगे कि नहीं, मैनू नहीं पता गा। कुलदीप सिंह वैद विधायक ने कांग्रेस तो, सुनाम तो ने अमन अरोड़ा विधायक ने, तो कुलदीप सिंह वैद गिल हल्के तो ने, पवन कुमार टीनू आदमपुर तो ने, श्रोमणी अकाली दल के विधायक तेना, मैं उन्होंने बहुत स्वागत करते हैं सर। सब तो पहला सवाल अमन अरोड़ा तुम्हें करना चाहूँगा, अमन अरोड़ा मुख्य विरोधी धिर हो, तुम सर सियासी टीका क्यों लाता करोना टेस्ट के मुद्दे पर? अमन अरोड़ा जी नहीं, मैं केपी जी मैं कोई सियासी टीका नहीं लाता है, मैं पर जिहड़ी गल मैनूं समझ लगती है, मैं ना ही अज तक मेरी कोई इस तरह की नेचर है कि मैं किसी से कोई शक करा बेवजह, उस तरह की नेचर नहीं है। मैं ऑन द फेस ऑफ इट मैं हरेक व्यक्ति के उपर विश्वास करता, पर मैनूं शक अज इस करके पिया क्योंकि कल साडी आम आदमी पार्टी के विधायक दल की मीटिंग सी और श्रोमणी अकाली दल के विधायक दल की भी मीटिंग सी, आपदी स्ट्रैटेजियां डिस्कस करनियां सीगियां। कल जो यह टेस्ट हुए तो अज सवेरे जो मैं पता लगे कि साडे विधायक मनजीत सिंह बिलासपुर पॉजिटिव आए ने, तो मैं उन्होंने फोन किया, वह कहते जी मैं कल सवेरे कल दुपहरे एम एल ए होस्टल के तकरीबन 2 बजे के करीब टेस्ट करवाया सीगा, 3 बजे मैं फोन आता उतों कि तुहाडी रिपोर्ट नैगेटिव है, तो उस तो बाद 1.5 घंटे बाद फोन आता 4:30 बजे कि तुम पॉजिटिव हो। सो मैनू इस गल तो डाउट पिया कि एक बंदा साडा पॉजिटिव करता जिन्हें मीटिंग अटेंड की है, एक बंदा अकाली दल का पॉजिटिव करता और दोनों असिमटोमैटिक ने, उस तो बाद मैं दोनों मनजीत बिलासपुर भी कुलदीप अपना वडाला साहब भी गुरप्रताप वडाला उन्होंने गल की, उन्होंने यही रिक्वेस्ट की कि तुम ये मैं हो सकता मैं गलत होव पर जे शंका आई है माइंड आपका एक बार टैसट है जो प्राइवेट लैब के करा लो ताकि शक सवा कोई दूर हो जाए। सो इस करके मैं यही अज जी गल है वह की, होर इस तो अलावा और ये कोई दो राय भी नहीं, हो सकता है गलती होवे, हो सकता है जान बुझ के हो, मैनू नहीं पता है, पर जित गलती का सवाल है आप पिछले 4-5 महीनों तो देख रहे हैं कि किस तरीके दे नाल जिहड़े टेस्ट ने वो कदे पॉजिटिव आ रहे ने, कदे नैगेटिव आ रहे ने, कदे तुली लैब का कोई स्कैम आ रहा है। सिर्फ और सिर्फ शंका यह हुई कि जे कदे इस तरह की कोई गल, मैं ये अरदास करदा कि मेरी शंका गलत होवे, पर जे इस तरह की 1% भी गल है तो तुसीं उहदा इंपैक्ट देखो केपी जी किड्डा वड्डा है। जे आम आदमी पार्टी और श्रोमणी अकाली दल इस महज एक दिन दे सैशन तो जिहड़ा कि मजाक ही है लोकतंत्र दे नाल, जे उहदे विचों भी बाहर रह जांदे आ ते फिर लोकां दे मुद्दे उत्थे कौन चक्केगा। सो इस करके मैं यह गल की है, इस तो पहला तकरीबन 20-22 एमएलए होर भी पॉजिटिव आ गए, होर मैं किसी दे उपर कोई टेस्ट दे उपर कोई शंका सरकार दे नीयत उपर नहीं जाहिर कीती, पर जे मनजीत बिलासपुर कहणगे तां मेरी शंका जायज़ है और उहनूं उहदी तसल्ली कर लेनी चाहीदी है। ठीक ठीक है अमर अरोड़ा, पवन कुमार टीनू भी साढ़े नाल हैगे आ, इह दोनों वो विधायक आ जिन्हां ने खदशे प्रगटाए हैगे आ। टीनू जी तुहानूं की शक है सर सरकार ते? तुहानूं तां वैसे भी शक बहुत रहिंदा विधानसभा च, मैं बहुत तुहाडियां डिबेट्स देखदा। देखो के पी जी गल ये आ वी जिहड़ा विधानसभा हुंदी आ जां पार्लीमेंट हुंदी आ, इह साडे लोकतंत्री जिहड़ा सिस्टम आ ढांचा आ उहदे विच बड़ा सर्वोच्च स्थान है, इत्थे ते सरकार दे कम्मां दा विश्लेषण मुलांकण भी हुंदा आ, पिंड पिंड शहर शहर दीयां समस्यावां दा विवरण भी उस फ्लोर दे उत्ते कीता जांदा है। वो असीं तां ही कर सकदे हां जिहड़े चुने हुए मैंबर आ लोकां दे,
ਉਹ ਅਸੀਂ ਤਾਂ ਹੀ ਲੋਕਾਂ ਦੀ ਮੁਸ਼ਕਲ ਉੱਥੇ ਦੱਸ ਸਕਦੇ ਹਾਂ ਜੇ ਵਿਧਾਨ ਸਭਾ ਦਾ ਸੈਸ਼ਨ ਪ੍ਰੋਪਰ ਸਮੇਂ ਤੇ ਲੱਗੇ ਤੇ ਉੱਥੇ ਗੱਲ ਕਹਿਣ ਦਾ ਮੌਕਾ ਮਿਲੇ ਤੇ ਸਰਕਾਰ ਵੱਲੋਂ ਉਹਦਾ ਸਹੀ ਜਵਾਬ ਆਵੇ ਤੇ ਓਪੋਜੀਸ਼ਨ ਦਾ ਕੰਮ ਹੁੰਦਾ ਸਰਕਾਰ ਦੀਆਂ ਨਲਾਇਕੀਆਂ ਅਸਫਲਤਾਵਾਂ ਨੂੰ ਦੱਸਣਾ ਤੇ ਮੈਂ ਸਮਝਦਾ ਕੇਪੀ ਜੀ ਕਿ ਇਹ ਜਿਹੜਾ ਸੈਸ਼ਨ ਆ ਮਹਿਜ਼ ਇੱਕ ਡਰਾਮਾ ਵੀ ਆ ਸਰਕਾਰ ਆਪਣਾ ਪਾਪ ਲੁਕਾਉਣ ਵਾਸਤੇ ਆਪਣੀਆਂ ਨਲਾਇਕੀਆਂ ਲੁਕਾਉਣ ਵਾਸਤੇ ਇਹ ਸੈਸ਼ਨ ਇੱਕ ਦਿਨ ਦਾ ਰੱਖ ਰਹੀ ਹੈ। ਮੈਂ ਪੁੱਛਣਾ ਚਾਹੁੰਦਾ ਯਾਦ ਕਰੋ ਆਪਣੇ ਸਾਡੀ ਪਾਰਟੀ ਨੇ ਇਹ ਗੱਲ ਕਹੀ ਸੀ ਕਿ ਸਰਕਾਰ ਨੂੰ ਅਸੀਂ ਤੁਹਾਡੇ ਨਾਲ ਆ ਲੇਕਿਨ ਤੁਸੀਂ ਟੈਸਟਿੰਗ ਵਧਾਓ। ਜਿੰਨੀ ਦੇਰ ਤੁਸੀਂ ਟੈਸਟਿੰਗ ਨਹੀਂ ਕਰਦੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਉਨੀ ਦੇਰ ਕੰਟਰੋਲ ਨਹੀਂ ਪਾਇਆ ਜਾ ਸਕਦਾ ਵਾਇਰਸ ਦੇ ਉੱਤੇ ਤੇ ਉਦੋਂ ਟੈਸਟਿੰਗ ਹੋ ਰਹੀ ਸੀ ਇੱਕ ਦਿਨ 'ਚ 350 ਦੀ ਤੇ ਉਹ ਹੁਣ ਜਦੋਂ MLAs ਤੁਸੀਂ ਉਦੋਂ ਟੈਸਟ ਨਹੀਂ ਕੀਤੇ, ਅਫਸਰ ਸਾਹਿਬਾਨ ਉਦੋਂ ਟੈਸਟ ਨਹੀਂ ਕੀਤੇ, ਜਰਨਲਿਸਟ ਉਦੋਂ ਟੈਸਟ ਨਹੀਂ ਕੀਤੇ, ਪੁਲਿਸ ਅਫਸਰ ਨਹੀਂ ਕੀਤੇ ਤੇ ਅੱਜ ਉਹ ਸਾਰੇ ਇਹ ਜਿਹੜੇ 4-5 ਸੈਕਸ਼ਨ ਆ ਉਹ ਲੋਕਾਂ 'ਚ ਮੂਵਮੈਂਟ ਕਰਦੇ ਰਹੇ ਆ, ਲੋਕਾਂ 'ਚ ਜਾਂਦੇ ਆਉਂਦੇ ਰਹੇ। ਵਿਧਾਇਕ ਸਿੱਧਾ ਕਿਉਂ ਨਹੀਂ ਕਹਿੰਦੇ ਟੀਨੂ ਜੀ ਪ੍ਰੋਟੋਕੋਲ ਤੋੜਦੇ ਰਹੇ ਆ? ਪ੍ਰੋਟੋਕੋਲ ਤੋੜਦੇ ਰਹੇ ਆ? ਮੈਂ 4-5 ਸੈਕਸ਼ਨ ਦੀ ਗੱਲ ਕਰ, ਮੈਂ ਤੁਹਾਡੇ ਸੈਕਸ਼ਨ ਦਾ ਜ਼ਿਕਰ ਕਰ ਰਿਹਾ, ਮੈਂ ਤਾਂ ਆਮ ਆਦਮੀ ਪਾਰਟੀ ਦਾ ਜ਼ਿਕਰ ਵੀ ਕਰ ਰਿਹਾ, ਪ੍ਰੋਟੋਕੋਲ ਤੁਸੀਂ ਲੋਕਾਂ ਨੇ ਤੋੜਿਆ। ਦੇਖੋ ਪ੍ਰੋਟੋਕੋਲ ਤੇ ਇਹਨਾਂ ਦੇ ਮਿਨਿਸਟਰਸ ਨੂੰ ਪੁੱਛੋ, ਇਹਨਾਂ ਦੇ MLAs ਆ ਰਿਹਾ ਅਰੋੜਾ ਜੀ ਆ ਰਿਹਾ, ਕਿੱਦਾਂ ਤੋੜਦੇ ਰਹੇ ਆ। ਲੇਕਿਨ ਅਸੀਂ ਬੜੇ ਗਾਈਡਲਾਈਨਸ ਦੇ ਵਿੱਚ ਰਹਿ ਕੇ ਸਾਡੀ ਪਾਰਟੀ ਲੋਕਾਂ ਦੇ ਮੁੱਦੇ ਜਾ ਕੇ ਐਡਮਿਨਿਸਟ੍ਰੇਸ਼ਨ ਦੇ ਕੋਲ ਦੱਸਦੀ ਰਹੀ ਹੈ ਕਿਉਂਕਿ ਲੋਕ ਉਸ ਵੇਲੇ ਭੁੱਖ ਨਾਲ ਮਰ ਰਹੇ ਸੀ, ਲੋਕਾਂ ਦੀਆਂ ਜੌਬਾਂ ਜਾ ਰਹੀਆਂ ਸੀ, ਲੋਕਾਂ ਦਾ ਇਲਾਜ ਨਹੀਂ ਹੋ ਰਿਹਾ ਸੀ। ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਜੇ ਅੱਜ ਲੋਕੀ ਪੋਜ਼ਿਟਿਵ ਆ ਰਹੇ ਆ ਤੇ ਪੋਜ਼ਿਟਿਵ ਅੱਜ ਕੱਲ੍ਹ 'ਚ ਹੀ ਨਹੀਂ ਆ ਗਏ, ਇਹ ਪਿਛਲੇ 3 ਮਹੀਨੇ ਦੀ ਨਲਾਇਕੀ ਪੰਜਾਬ ਸਰਕਾਰ ਦੀ ਕਿ ਇਸ ਕੋਰੋਨਾ ਵਾਇਰਸ ਦੇ ਉੱਤੇ ਕੰਟਰੋਲ ਨਹੀਂ ਕਰ ਸਕੀ। ਠੀਕ ਹੈ ਸਰ, ਮੈਂ ਵਾਪਸ ਆਉਂਗਾ ਟੀਨੂ ਜੀ, ਤੁਹਾਡੇ ਕੋਲ ਵਾਪਸ ਆਉਂਗਾ ਸਰ। ਕੌਣ ਵਾਸਤੇ ਹੁਣ ਇਹ ਆ ਡਰਾਮਾ ਇੱਕ ਦਿਨ ਦਾ? ਠੀਕ ਹੈ, ਟੀਨੂ ਜੀ ਵਾਪਸ ਆਉਂਗਾ, ਇਹ ਵਾਪਸ ਆਉਂਗਾ ਸਰ, 2 ਘੰਟੇ ਦਾ ਹੀ ਸੈਸ਼ਨ ਹੋਣਾ। ਠੀਕ ਹੈ ਸਰ, ਟੀਨੂ ਜੀ ਵਾਪਸ ਆਉਂਗਾ। ਵੈਦ ਸਾਹਿਬ, ਸਰ ਤੁਸੀਂ ਇਹ ਟੈਸਟ ਕਿਹੋ ਜਿਹੇ ਕਰਦੇ ਪਏ ਹੋ? ਇਹ ਅੱਧੇ ਘੰਟੇ ਬਾਅਦ ਰਿਪੋਰਟ ਹੋਰ ਹੁੰਦੀ ਹੈ, ਇਹ ਤਾਂ MLA ਸਾਹਿਬ ਦਾ ਜ਼ਿਕਰ ਹੋ ਰਿਹਾ ਸਰ। ਮੈਂ ਤੁਹਾਨੂੰ ਆਮ ਹਸਪਤਾਲਾਂ ਦਾ ਜ਼ਿਕਰ ਕਰ ਦਿੰਦਾ, ਕਪੂਰਥਲਾ ਦੇ ਹਸਪਤਾਲ ਦਾ ਤੁਸੀਂ ਸਰ ਕੇਸ ਜਾਣਦੇ ਹੋ ਜਾਂ ਮੈਂ ਦੱਸਾਂ? ਉੱਥੇ ਵੀ ਇਹੀ ਕੁਛ ਹੋਇਆ ਸਰ। KP ਜੀ, ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਅੱਜ ਬੜੀ ਵਧੀਆ ਡਿਬੇਟ ਰੱਖੀ ਹੈ। ਤੁਹਾਡੇ ਚੈਨਲ ਦੇ ਥਰੂ ਮੈਂ ਆਪਣੇ ਪੰਜਾਬ ਦੇ ਲੋਕਾਂ ਦਾ, ਜਿਹੜੇ ਬਾਹਰ ਵਸਦੇ ਸਾਡੇ ਲੋਕ ਨੇ, ਉਹਨਾਂ ਦਾ ਵੀ ਧੰਨਵਾਦੀ ਹਾਂ। ਜਿਹੜੀ ਗੱਲ ਅਮਨ ਜੀ ਨੇ ਕੀਤੀ ਹੈ, ਇਹਨਾਂ ਨੇ ਜਿਹੜਾ ਖਦਸ਼ਾ ਜ਼ਾਹਰ ਕੀਤਾ ਆ ਉਹਦੇ ਤੋਂ ਮੈਂ ਮੁਨਕਰ ਨਹੀਂ ਹਾਂ, ਲੇਕਿਨ ਇਹਨਾਂ ਨੂੰ ਮੈਂ ਅਮਨ ਜੀ ਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਅਮਨ ਜੀ ਜਾਂ ਇਹਨਾਂ ਦੀ ਆਮ ਆਦਮੀ ਪਾਰਟੀ, ਕਿ ਇਹ ਜਿਹੜੀ ਟੈਸਟਿੰਗ ਹੈ, ਜੇ ਤੁਹਾਨੂੰ ਸਰਕਾਰੀ ਹੋਸਪਿਟਲ ਜਾਂ ਉਹਦੀ ਟੈਸਟਿੰਗ ਦੇ ਉੱਤੇ ਇਤਬਾਰ ਨਹੀਂ, ਤੁਹਾਡੇ ਕੋਲ ਵਕਤ ਹੈਗਾ, ਪ੍ਰਾਈਵੇਟ ਲੈਬਸ ਹੈਗੀਆਂ ਉਹਦੇ ਤੋਂ ਟੈਸਟ ਕਰਾ ਲਓ, ਸਾਡੇ ਕੋਲ ਲੁਧਿਆਣੇ ਆ ਜਾਓ, ਤੁਹਾਨੂੰ ਮੈਂ ਇੱਥੇ ਟੈਸਟ ਰਿਪੋਰਟ ਤੁਹਾਡੇ ਸਾਹਮਣੇ ਟੈਸਟ ਕਰਕੇ ਦੇ ਦਿੰਦੇ ਹਾਂ, ਕੋਈ ਸ਼ੰਕਾ ਹੀ ਨਹੀਂ ਰਹਿਣਾ। ਇਹੀ ਗੱਲ ਟੀਨੂ ਜੀ ਨੇ ਅਮਨ ਜੀ ਦੀ ਗੱਲ ਨੂੰ ਅੱਗੇ ਵਧਾਇਆ। ਵੈਸਾ ਤੁਸੀਂ ਤਾਂ ਵੈਸੇ ਬੜੇ ਵੱਡੇ ਜਾਣਕਾਰ ਹੋ ਵੈਸ ਸਾਹਿਬ, ਤੁਹਾਨੂੰ ਪਤਾ ਕਿ ਕੋਰੋਨਾ ਟੈਸਟ ਦੀ ਰਿਪੋਰਟ ਪੋਜ਼ਿਟਿਵ ਆਉਣ ਤੋਂ ਬਾਅਦ ਮੂਵਮੈਂਟ ਕਿਵੇਂ ਕੀਤੀ ਜਾ ਸਕਦੀ ਹੈ, ਕਿਵੇਂ ਸਰ ਤੁਸੀਂ ਲੁਧਿਆਣੇ ਸੱਦ ਲਓਗੇ, ਕਿਵੇਂ ਟੈਸਟ ਹੋ ਜਾਊਗਾ, ਸਾਰੇ ਗਾਈਡਲਾਈਨਸ ਆ ਸਰ। ਵੈਸਾ ਠੀਕ ਆ, ਤੁਸੀਂ ਪੋਲਿਟਿਕਸ ਕਰ ਲਓ ਵੈਸ ਸਾਹਿਬ, ਵੈਸਾ ਪੋਲਿਟਿਕਸ ਕਰ ਲਓ। KP ਜੀ ਤੁਸੀਂ ਗਲਤ ਕਹਿ ਰਹੇ ਹੋ, ਮੈਂ ਅਮਨ ਜੀ ਦੀ ਗੱਲ ਕਰ ਰਿਹਾ, ਬਿਲਕੁਲ ਜਿਹਦੇ ਅਮਨ ਜੀ ਦਾ ਟੈਸਟ ਕਰਵਾਉਣਾ ਸਰ। ਇੱਕ ਮਿੰਟ ਅਮਨ ਜੀ ਦੀ ਟੈਸਟ ਦੀ ਗੱਲ ਕਰ ਰਿਹਾ ਨਾ, ਇਹਨਾਂ ਨੂੰ ਯਕੀਨ ਦਵਾ ਦੂੰਗਾ। ਤੁਸੀਂ ਆਪਦਾ ਬਿਆਨ ਬਦਲ ਗਏ ਵੈਸੇ ਵੈਸ ਸਾਹਿਬ। ਨੋ, ਬਿਲਕੁਲ ਨਹੀਂ KP ਜੀ, ਬਿਆਨ ਬਦਲਿਆ ਮੈਂ ਨਹੀਂ, ਤੁਸੀਂ ਗਲਤ ਮੇਰੀ ਗੱਲ ਨੂੰ ਲਿਆ, ਮੈਂ ਬਿਲਕੁਲ ਬਿਆਨ ਨਹੀਂ ਬਦਲਿਆ ਸਰ। ਮੈਂ ਅਮਨ ਜੀ ਟੀਨੂ ਜੀ ਸਰ, ਮਸਲਾ ਤਾਂ ਮਨਜੀਤ ਸਿੰਘ ਬਿਲਾਸਪੁਰ ਦਾ ਖੜਾ ਹੋਇਆ। ਸੁਣ ਲਓ, ਇੱਕ ਮਿੰਟ, ਇਹਨਾਂ ਨੂੰ ਟੈਸਟ ਤੇ ਯਕੀਨ ਨਹੀਂ ਨਾ, ਮੈਂ ਤਾਂ ਟੈਸਟ ਦੀ ਗੱਲ ਕਰ ਰਿਹਾ। 15 ਅਗਸਤ ਨੂੰ ਮੇਰੇ ਸਾਰੇ ਪਰਿਵਾਰ ਦਾ ਟੈਸਟ ਹੋਇਆ, ਉਹ ਨੈਗੇਟਿਵ ਹੋਇਆ, ਲੇਕਿਨ ਕਿਉਂਕਿ 28 ਤਰੀਕ ਨੂੰ ਜਾਣਾ, ਕੱਲ੍ਹ ਫਿਰ ਮੇਰਾ ਟੈਸਟ ਹੋਇਆ, ਠੀਕ ਹੈ, ਉਹਦੀ ਰਿਪੋਰਟ ਕੱਲ੍ਹ ਸਵੇਰੇ ਆ ਜਾਣੀ ਹੈ। ਜੇ ਕਿਸੇ ਨੂੰ ਟੈਸਟ ਦੇ ਉੱਤੇ ਡਾਊਟ ਹੈ, ਮੈਂ ਜਨਰਲ KP ਜੀ ਗੱਲ ਦੱਸਣ ਲੱਗਿਆ, ਜੇ ਕਿਸੇ ਨੂੰ ਟੈਸਟ ਦੇ ਉੱਤੇ ਡਾਊਟ ਆ ਤਾਂ ਦੁਬਾਰਾ ਕਰਾ ਲਓ। ਚਲੋ ਠੀਕ ਆ, ਆਪਾਂ ਇੱਦਾਂ ਹੀ ਕਰਦੇ ਰਹੀਏ ਵੈਸ। ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਹੇ ਹਾਂ, ਅਮਰੋੜਾ ਜੀ ਵਾਪਸ ਆ ਰਹੇ ਹਾਂ। ਟੈਸਟ ਜੇ ਡਾਊਟ ਆ ਤਾਂ ਦੁਬਾਰਾ ਕਰਾ ਲਓ, ਅਸੀਂ ਤਾਂ ਪੜਿਆ ਸੀਗਾ ਵੀ ਜੋ ਡਾਊਟ ਹੋਵੇ ਤਾਂ ਉਸ ਚੀਜ਼ ਨੂੰ ਕੱਟ ਦੇਣਾ ਚਾਹੀਦਾ, ਪਰ ਡਾਊਟ ਜੇ ਪੋਲੀਟੀਕਲ ਲੀਡਰਸ਼ਿਪ ਨੂੰ ਵੀ ਹੈਗਾ ਤਾਂ ਫਿਰ ਤੁਹਾਡਾ ਸਾਡਾ ਕੀ ਬਣੇਗਾ।
ਤੁਹਾਡਾ ਸਵਾਲ ਸੀ ਇਹ ਪੁੱਛਿਆ ਪੰਜਾਬ ਵਿੱਚ ਕਰੋਨਾ ਪੋਜ਼ਿਟਿਵ ਹੋਣ ਤੇ ਲੀਡਰਾਂ ਦੀ ਪੋਲਿਟਿਕਸ ਨੈਗੇਟਿਵ ਕਿਉਂ। ਅਮਰ ਅਰੋੜਾ ਜੀ ਤੁਸੀਂ ਆਪਣੀ ਗੱਲ ਵੀ ਰੱਖ ਲਓ, ਮੇਰਾ ਸਵਾਲ ਵੀ ਲੈ ਲਓ ਨਾਲ। ਪ੍ਰੋਟੋਕੋਲ ਇਹ ਕਹਿੰਦਾ ਕਿ ਜੇ ਤੁਹਾਡੇ ਮਨਜੀਤ ਸਿੰਘ ਬਿਲਾਸਪੁਰ ਕਰੋਨਾ ਪੋਜ਼ਿਟਿਵ ਹੈਗੇ ਆ ਤਾਂ ਫਿਰ ਜਿਹੜੇ ਉਹਨਾਂ ਦੇ ਨਾਲ ਉਸ ਵਿਧਾਇਕ ਦਲ ਦੀ ਬੈਠਕ ਵਿੱਚ ਸ਼ਾਮਲ ਸੀ ਤਾਂ ਤੁਸੀਂ ਲੋਕ ਸੈਸ਼ਨ ਵਿੱਚ ਹਿੱਸਾ ਨਹੀਂ ਲੈ ਸਕਦੇ। ਅਮਰ ਅਰੋੜਾ ਸਟੇਟਸ ਕੀ ਹੈ? ਦੇਖੋ, ਇਸੇ ਚੀਜ਼ ਦਾ ਸ਼ੱਕ ਪ੍ਰਗਟਾਉਂਦੇ ਹੋਏ ਮੈਂ ਇਹ ਗੱਲ ਅੱਜ ਰੇਜ਼ ਕੀਤੀ ਹੈ ਤੇ ਮੈਂ ਇਹਨਾਂ ਦੋਨੋਂ ਵਿਧਾਇਕਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇੱਕ ਵਾਰੀ ਦੁਬਾਰਾ ਟੈਸਟ ਕਰਾ ਕੇ ਆਪਦੀ ਤਸੱਲੀ ਕਰਾ ਲਓ, ਕਿਉਂਕਿ ਮੇਰਾ ਡਾਊਟ ਵੀ ਇਹੀ ਹੈ ਜੋ ਤੁਹਾਡਾ ਸਵਾਲ ਹੈ ਕਿ ਜੇ ਇੱਕ ਵਾਰ ਤੁਸੀਂ ਕਰੋਨਾ ਪੋਜ਼ਿਟਿਵ ਦੇ ਕੰਟੈਕਟ ਦੇ ਵਿੱਚ ਡਾਇਰੈਕਟ ਕੰਟੈਕਟ ਦੇ ਵਿੱਚ ਆ ਜਾਂਦੇ ਹੋ ਤੇ ਫਿਰ ਤੁਹਾਨੂੰ ਆਈਸੋਲੇਸ਼ਨ ਹੈ ਜਿਹੜੀ ਉਹ 5-6 ਦਿਨ ਦੀ ਲੈਣੀ ਪੈਂਦੀ ਹੈ, ਤੇ ਜੇ ਇਸ ਤਰੀਕੇ ਨਾਲ ਸਾਰੇ ਦਾ ਸਾਰੇ ਆਮ ਆਦਮੀ ਪਾਰਟੀ ਔਰ ਸਾਰੇ ਸਾਰੇ ਅਕਾਲੀ ਦਲ ਦੇ MLA ਜੇ ਬਾਹਰ ਰਹਿ ਜਾਂਦੇ ਨੇ ਤੇ ਫਿਰ ਤਾਂ ਸਰਕਾਰ ਪੈੜਾਂ ਪਾਊਗੀ ਨਾ ਜੀ, ਲੋਕਾਂ ਦੇ ਸਵਾਲ ਉੱਥੇ ਕੌਣ ਪੁੱਛੂਗਾ ਤੇ ਕੌਣ ਮਸਲੇ ਜਿਹੜੇ ਉਹ ਹੱਲ ਕਰਾਊਗਾ। ਇਸੇ ਕਰਕੇ ਮੈਂ ਸਵਾਲ ਖੜਾ ਕੀਤਾ। ਮੇਰਾ ਕੋਈ ਮਕਸਦ ਸਰਕਾਰ ਤੇ ਇਲਜ਼ਾਮਬਾਜ਼ੀ ਲਾਉਣ ਦਾ ਨਹੀਂ ਹੈਗਾ। ਮੈਂ ਇਸ ਤੋਂ ਪਹਿਲਾਂ ਅੱਜ ਤਕਰੀਬਨ 22-23 ਆਪਾਂ ਕਹਿੰਦੇ MLA ਔਰ ਮੰਤਰੀ ਪੋਸਟ ਆ ਗਏ, ਹੋਰ ਤੁਸੀਂ ਕਦੇ ਸਾਡੇ ਆਮ ਆਦਮੀ ਪਾਰਟੀ ਦੇ ਮੂੰਹੋਂ ਸੁਣਿਆ ਹੈ ਵੀ ਕਿਸੇ MLA ਦੀ ਜਾਂ ਮੰਤਰੀ ਦੀ ਪੋਜ਼ਿਟਿਵ ਦੇ ਉੱਪਰ ਕੋਈ ਸਵਾਲ ਖੜਾ ਹੁੰਦਾ? ਅੱਜ ਜੇ ਇਹ ਸਿਚੁਏਸ਼ਨ ਬਣੀ ਹੈ, ਕੱਲ ਜੇ ਮੈਂ ਕਹਿੰਦਾ ਉਹ ਕੰਮ ਵੀ ਨਾ ਹੋਇਆ ਹੁੰਦਾ ਕਿ ਪਹਿਲਾਂ ਨੈਗੇਟਿਵ ਹੈ ਜੀ ਤੇ 1.5 ਘੰਟੇ ਬਾਅਦ ਪੋਜ਼ਿਟਿਵ ਹੈ ਜੀ, ਤੇ ਸ਼ਾਇਦ ਇਹ ਗੱਲ ਪੈਦਾ ਹੀ ਨਹੀਂ ਹੋਣੀ ਸੀਗੀ। ਇਹ ਤਾਂ ਹੁਣ ਸਰਕਾਰ ਦੇ ਨੁਮਾਇੰਦੇ ਵੈਦ ਸਾਹਿਬ ਬੈਠੇ ਨੇ, ਇਹ ਤਾਂ ਇਹ ਦੇਖਣ ਵੀ ਕਿਹਦੇ ਪਾਰਟ ਦੇ ਉੱਪਰ ਇਹ ਗਲਤੀ, ਅਣਗਹਿਲੀ ਜਾਂ ਸ਼ਰਾਰਤ ਹੋਈ ਹੈ ਕਿ ਪਹਿਲਾਂ ਤੁਸੀਂ ਨੈਗੇਟਿਵ ਕਹਿੰਦੇ ਹੋ ਬਾਅਦ ਦੇ ਵਿੱਚ ਪੋਜ਼ਿਟਿਵ ਕਹਿੰਦੇ ਹੋ। ਉਹ ਤਾਂ ਇਹ ਇਨਵੈਸਟੀਗੇਟ ਕਰਨ ਅਸੀਂ ਕੀ ਕਰ ਸਕਦੇ ਹਾਂ ਜੀ ਉਸ 'ਚ? ਅਸੀਂ ਤਾਂ ਜੋ ਸਪੀਕਰ ਵਿਧਾਨ ਸਭਾ ਜੋ ਹੁਕਮ ਕਰਨਗੇ, ਜੋ ਕੱਲ ਨੂੰ ਕਹਿੰਦੇ ਨੇ ਵੀ ਆਊਟ, ਤਾਂ ਇਹਦਾ ਮਤਲਬ ਅਸੀਂ ਕੋਈ ਧੱਕੇ ਨਾਲ ਤਾਂ ਵੜ ਨਹੀਂ ਸਕਦੇ, ਉੱਥੇ ਪੁਲਿਸ ਖੜੀ ਹੁੰਦੀ ਹੈ। ਉਹਦਾ ਮਤਲਬ ਇਹ ਹੋਊਗਾ ਕਿ ਉਹ ਸਾਡੀ ਆਵਾਜ਼ ਨੂੰ ਪਹਿਲੇ ਦਬਾਉਣਾ ਚਾਹੁੰਦੇ ਨੇ। ਹੁਣ ਇਹ ਤਾਂ ਇਹਨਾਂ ਨੇ ਡਿਸਾਈਡ ਕਰਨਾ, ਪਰ ਹਾਂ ਡੈਫੀਨੇਟਲੀ ਇੱਕ ਡਾਊਟ ਹੈ ਜੋ ਕਲੀਅਰ ਕਰਨਾ ਬਣਦਾ। ਸਰ ਅਮਰ ਅਰੋੜਾ ਜੀ, ਤੁਹਾਨੂੰ ਇਹ ਡਾਊਟ ਤਾਂ ਨਹੀਂ ਹੈਗਾ ਕਿ ਤੁਸੀਂ ਸੈਸ਼ਨ ਵਧਾਉਣ ਦੀ ਮੰਗ ਕਰਦੇ ਪਏ, ਚਿੱਠੀਆਂ ਵੀ ਲਿਖਦੇ ਪਏ ਤੁਸੀਂ, ਉਹ ਚਿੱਠੀ ਨੂੰ ਕੱਟਣ ਦੇ ਲਈ ਤੁਹਾਡਾ ਇਹ ਡਾਊਟ ਆ ਜਿਹੜਾ ਹੋਰ ਵੱਡਾ ਹੋ ਗਿਆ? ਇਹ ਤਾਂ ਦੇਖੋ, ਇਹ ਤਾਂ ਚਿੱਠੀ ਮੈਨੂੰ ਅੱਜ ਤਕਰੀਬਨ 3.5 ਸਾਲ ਹੋ ਗਏ ਵਿਧਾਨ ਸਭਾ ਦੇ ਵਿੱਚ, ਇਹ ਤਾਂ ਅਸੀਂ ਹਰੇਕ ਸੈਸ਼ਨ ਤੋਂ ਪਹਿਲਾਂ ਲਿਖਦੇ ਹਾਂ ਔਰ ਅੱਜ ਇਸ ਸੈਸ਼ਨ ਦੇ ਵਿੱਚ ਇਹ ਹੋਰ ਵੀ ਜ਼ਿਆਦਾ ਜ਼ਰੂਰੀ ਬਣ ਜਾਂਦਾ ਹੈ ਕਿ ਜਦ ਪੰਜਾਬ ਦਾ ਹਰ ਵਰਗ ਸੜਕਾਂ ਦੇ ਉੱਪਰ ਹੈ, ਕੋਰੋਨਾ ਮਹਾਮਾਰੀ ਹੈ ਜਿਹੜੀ ਉਹ ਪੰਜਾਬ ਸਰਕਾਰ ਤੋਂ ਕੰਟਰੋਲ ਨਹੀਂ ਹੋ ਰਹੀ ਹੈਗੀ, ਅੱਜ ਚਾਹੀਦਾ ਤਾਂ ਇਹ ਸੀਗਾ KP ਸਾਹਿਬ ਵੀ ਜਦੋਂ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਹੈਗੀ ਵੀ ਜਦੋਂ ਅੰਦਰ ਸਿਰਫ ਜਿਹੜੇ ਕੋਰੋਨਾ ਨੈਗੇਟਿਵ ਵਾਲੇ ਅੰਦਰ ਐਂਟਰ ਕਰਨਗੇ, ਚਾਹੇ ਉਹ MLA ਮੰਤਰੀ ਔਰ ਅਧਿਕਾਰੀ ਨੇ, ਤੇ ਫਿਰ ਸੈਸ਼ਨ 1 ਦਿਨ ਦਾ ਕਿਉਂ ਰਿਹਾ, ਫਿਰ 15 ਦਿਨ ਦਾ ਕਿਉਂ ਨਹੀਂ ਹੋ ਸਕਦਾ ਹੈਗਾ? ਨੰਬਰ 1। ਦੂਜੀ ਗੱਲ ਇੱਕ ਮਿੰਟ ਲੈਟ ਮੀ ਕੰਪਲੀਟ। ਦੂਜੀ ਗੱਲ ਇਹ ਹੈ ਕਿ ਜੇ ਅੱਜ KPG ਜੇ ਅੱਜ ਡਾਕਟਰ ਔਰ ਪੈਰਾਮੈਡੀਕਲ ਸਟਾਫ, ਜੇ ਅੱਜ ਮੁਲਾਜ਼ਮ, ਜੇ ਅੱਜ ਪੁਲਿਸ ਮੁਲਾਜ਼ਮ, ਜੇ ਅੱਜ ਤੁਹਾਡੇ ਮੀਡੀਆ ਦੇ ਸਾਥੀ ਵੀ ਆਪਦੀ ਜ਼ਿੰਮੇਵਾਰੀ, ਆਪਦੀ ਜਾਨ ਖਤਰੇ ਦੇ ਵਿੱਚ ਪਾ ਕੇ ਆਪਦੀ ਡਿਊਟੀ ਨਿਭਾ ਰਹੇ ਨੇ, ਤੇ ਫਿਰ ਸਾਨੂੰ ਲੋਕਾਂ ਨੂੰ ਇੰਨਾ ਡਰ ਕਿਉਂ ਹੈ? ਕਿਉਂ ਸਰਕਾਰ ਸਾਨੂੰ ਕੋਰੋਨਾ ਨਾਂ ਦੇ ਬਹਾਨੇ ਮਗਰ ਲੁਕੋ ਕੇ ਰੱਖਣਾ ਚਾਹੁੰਦੀ ਹੈ? ਅਸੀਂ ਲੀਡਰ ਤਾਂ ਉਹ ਹੁੰਦਾ ਜਿਹੜਾ ਇਹ ਜੀ ਮਹਾਮਾਰੀ ਚ ਔਖੇ ਟਾਈਮ ਦੇ ਵਿੱਚ ਅੱਗੇ ਫਰੰਟ ਤੇ ਹੋ ਕੇ ਲੀਡ ਕਰੇ, ਪਰ ਸਰਕਾਰ ਕਹਿੰਦੀ ਹੈ ਵੀ ਜੀ ਉਹਨਾਂ ਨੂੰ ਛਿਲਕੋ ਕੇ ਰੱਖੋ MLA ਨੂੰ। ਮਤਲਬ ਬਣਦਾ ਇਹ ਸੀਗਾ, ਇੱਕ ਸੈਕਿੰਡ ਦਿਓ, ਬਣਦਾ ਇਹ ਸੀਗਾ ਕਿ CM ਸਾਹਿਬ ਇਹ ਕਹਿੰਦੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਕਿ ਭਾਈ ਕੋਈ ਪੰਜਾਬ ਦੀਆਂ ਸੜਕਾਂ ਤੇ ਧਰਨੇ ਨਾ ਲਾਓ, ਮੈਂ 15-20 ਦਿਨ ਦਾ ਸੈਸ਼ਨ ਬੁਲਾਉਣ ਲੱਗੇ, ਜਿੰਨੇ ਤੁਹਾਡੇ ਮਸਲੇ ਨੇ ਉਹ ਅਸੀਂ ਵਿਧਾਨ ਸਭਾ ਦੇ ਵਿੱਚ ਡਿਸਕਸ ਕਰਾਂਗੇ। ਇਹ ਕਹਿੰਦੇ ਨੇ ਫਾਰਮੂਲ ਦੇ ਉੱਪਰ ਬੈਠ ਕੇ ਕਿ ਤੁਸੀਂ ਸੜਕਾਂ ਦੇ ਉੱਪਰ ਲਾਓ ਧਰਨੇ, ਤੇ ਅਸੀਂ ਸੈਸ਼ਨ ਦਾ ਮੈਚ 3 ਘੰਟੇ ਦਾ ਕਰਾਂਗੇ। ਇਹ ਪੋਲੀਟੀਕਲ ਲੀਡਰਸ਼ਿਪ ਵਾਲੀ ਕੁਆਲਿਟੀ ਨਹੀਂ ਹੈ ਜੀ। ਠੀਕ ਹੈ, ਪਾਉਣ ਕੰਟੀਨਿਊ ਆ ਰਿਹਾ ਤੁਹਾਡੇ ਕੋਲ। ਵੈਸਬ ਸਰ, ਛੋਟੇ ਛੋਟੇ ਸਵਾਲਾਂ ਦਾ ਜਵਾਬ ਦੇ ਦਿਓ ਕਿਰਪਾ ਕਰਕੇ। ਵੈਸਬ ਸਵਾਲ ਇਹ ਹੈਗਾ ਕਿ ਪ੍ਰੋਟੋਕੋਲ ਇਹ ਕਹਿੰਦਾ ਕਿ ਜੇ ਇਹਨਾਂ ਦਾ ਕੋਈ ਵਿਧਾਇਕ ਪੋਜ਼ਿਟਿਵ ਆਇਆ ਤੇ ਇਹ ਸਾਰੇ ਇਕੱਠੇ ਬੈਠੇ ਸੀ ਤੇ ਪ੍ਰੋਟੋਕੋਲ ਇਹ ਕਹਿੰਦਾ ਇਹ ਸੈਸ਼ਨ ਵਿੱਚ ਹਿੱਸਾ ਨਹੀਂ ਲੈ ਸਕਦੇਗੇ, ਤੁਹਾਨੂੰ ਵੀ ਉਹ ਲੱਗਦਾ ਪਿਆ ਵੈਦ ਸਾਹਿਬ? ਦੇਖੋ KP ਜੀ, ਜਿਹੜੀ ਅਮਨ ਜੀ ਨੇ ਗੱਲ ਤਾਂ ਜਦੋਂ ਸ਼ੁਰੂਆਤ ਕੀਤੀ ਸੀ ਬੜੀ ਵਧੀਆ ਕੀਤੀ ਸੀ, ਲੇਕਿਨ ਵੈਦ ਸਾਹਿਬ ਅਮਨ ਅਰੋੜਾ ਜੀ ਦੇ ਸਵਾਲ ਦਾ ਜਵਾਬ ਬਾਅਦ ਦੇ ਦਿਓ ਸਰ। ਮੈਂ ਤਾਂ ਬੜਾ ਸਧਾਰਨ ਸਵਾਲ ਕੀਤਾ ਸਰ, ਪ੍ਰੋਟੋਕੋਲ ਇਹ ਕਹਿੰਦਾ ਹੈ। ਵੈਦ ਸਾਹਿਬ ਸਰ, ਸਵਾਲ ਸੁਣ ਲਓ ਸਰ। ਵੈਦ ਸਾਹਿਬ ਸਰ ਸਵਾਲ ਸੁਣ ਲਓ, ਦੁਬਾਰਾ ਬੋਲ ਰਿਹਾ ਜੀ। ਪ੍ਰੋਟੋਕੋਲ ਇਹ ਕਹਿੰਦਾ ਹੈ ਕਿ ਜੇ ਇਹਨਾਂ ਦੇ ਵਿਧਾਇਕ ਦਾ ਕਿਸੇ ਟੈਸਟ ਪੋਜ਼ਿਟਿਵ ਆਇਆ ਤੇ ਪ੍ਰੋਟੋਕੋਲ ਦੇ ਮੁਤਾਬਕ ਉਹ ਸੈਸ਼ਨ ਵਿੱਚ ਹਿੱਸਾ ਨਹੀਂ ਲੈ ਸਕਦਾ, ਸਰਕਾਰ ਨੂੰ ਵੀ ਇਦਾਂ ਲੱਗਦਾ ਪਿਆ ਵੈਦ ਸਾਹਿਬ? ਬਿਲਕੁਲ, ਦੇਖੋ ਜੋ SOP ਸਰਕਾਰ ਨੇ ਦਿੱਤੀ ਹੋਈ ਹੈ, ਜੋ ਰੂਲਸ ਐਂਡ ਰੈਗੂਲੇਸ਼ਨ ਕਰੋਨਾ ਦੇ ਬਣੇ ਹੋਏ ਆ, ਉਹਦੇ ਮੁਤਾਬਕ ਉਹ ਸਾਰਿਆਂ ਤੇ ਹੀ ਲਾਗੂ ਹੁੰਦੇ ਨੇ, ਇਕੱਲੇ ਆਮ ਆਦਮੀ ਪਾਰਟੀ ਤੇ। ਅਗਲਾ ਛੋਟਾ ਸਵਾਲ ਹੋਰ ਲੈ ਲਓ ਵੈਦ ਸਾਹਿਬ, ਅਗਲਾ ਛੋਟਾ ਸਵਾਲ ਹੋਰ ਲੈ ਲਓ। ਜੇ ਸਰਕਾਰ ਨੂੰ ਇਹ ਲੱਗਦਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਵਿਧਾਇਕ ਉਹ ਸੈਸ਼ਨ ਵਿੱਚ ਹਿੱਸਾ ਨਹੀਂ ਲੈ ਸਕਦੇ, ਸਰਕਾਰ ਨੂੰ ਤਾਂ ਸਰ ਮੌਕਾ ਮਿਲ ਗਿਆ, ਸਰਕਾਰ ਸੈਸ਼ਨ 15 ਦਿਨ ਰੱਖ ਲਵੇ ਫਿਰ? KP ਜੀ, ਤੁਸੀਂ ਗਲਤ ਕਹਿ ਰਹੇ ਹੋ। ਇਹਨਾਂ ਦੇ ਮੁਤਾਬਕ ਇਹ ਜਿਹੜੀ ਮਹਾਮਾਰੀ ਚੱਲਦੀ ਹੈ ਕਿਸੇ ਦੇ ਵੱਸ ਦੀ ਗੱਲ ਨਹੀਂ। ਤੁਸੀਂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਪੰਜਾਬ ਸਰਕਾਰ ਨੂੰ ਐਪਰੀਸ਼ੀਏਟ ਕੀਤਾ ਔਨ ਕੋਰੋਨਾ ਮੈਨੇਜਮੈਂਟ,
हमेशा विरोधी धिर तो डर लगता ना विरोधी धिर प्रोटोकॉल के तहत सर सुन लो सर सुन लो वैद साहब सर सुन लो विरोधी धिर प्रोटोकॉल के तहत बाहर ने आप मान के चलते हैं टेस्ट बाद जी प्राइवेट लैब चाहूगा देखी जाऊगी सरकार सैशन ਵਧਾਉਣ ਦਾ ਐਲਾਨ ਕਰ ਦੇਵੇ ਵੈਸਾ ਮੇਰਾ ਸਵਾਲ ਤਾਂ ਇਹ ਆ ਆ ਰਿਹਾ ਕੇਪੀ ਜੀ ਜੋ ਹਾਲਾਤ ਚੱਲ ਰਹੇ ਨੇ ਜੋ ਗਾਈਡਲਾਈਨਸ ਗਵਰਨਮੈਂਟ ਆਫ ਇੰਡੀਆ ਦੀਆਂ ਨੇ ICMR ਦੀਆਂ ਜਿਹੜੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਪੰਜਾਬ ਸਰਕਾਰ ਨੇ ਫਾਲੋ ਕਰਨਾ ਉਸ ਤੋਂ ਅੱਗੇ ਪੋਲੀਟੀਕਲ ਪਾਰਟੀਆਂ ਨੇ ਐਂਡ ਸਾਰੇ ਲੋਕਾਂ ਨੇ ਉਹਨਾਂ ਨੂੰ ਫਾਲੋ ਕਰਨਾ ਕੇਪੀ ਜੀ ਇੱਕ ਵਾਰੀ ਗਵਰਨਮੈਂਟ ਆਫ ਇੰਡੀਆ ਦੀਆਂ ਜਿਹੜੀਆਂ ICMR ਦੀਆਂ ਗਾਈਡਲਾਈਨਸ ਨੇ ਉਹ ਜ਼ਰੂਰ ਪੜ੍ਹ ਲਿਓ ਇਹ ਸਾਡੀ ਮਜਬੂਰੀ ਸੀ ਇਹ ਸੈਸ਼ਨ ਬੁਲਾਉਣਾ ਅਕੋਰਡਿੰਗ ਟੂ ਆਰਟੀਕਲ 176 ਆਫ ਦਾ ਕਨਸਟੀਟਿਊਸ਼ਨ ਸਾਰੇ ਨਾ ਮਤਲਬ ਤੁਸੀਂ ICMR ਦੀਆਂ ਗਾਈਡਲਾਈਨਸ ਤੋੜ ਰਹੇ ਹੋ ਜੇ ਮੈਂ ਤੁਹਾਡੇ ਮੁਤਾਬਕ ਚੱਲਾਂ ਸਰ ICMR ਦੀਆਂ ਗਾਈਡਲਾਈਨਸ ਵਿੱਚ ਕਿਤੇ ਨਹੀਂ ਲਿਖਿਆ ਤੁਸੀਂ ਸੈਸ਼ਨ ਨਹੀਂ ਸੱਦ ਸਕਦੇ ਸਰ ਕੇਪੀ ਜੀ ਤੁਸੀਂ ਪੜ ਲਓ ਸਰ ਪਾਰਲੀਮੈਂਟ ਦਾ ਸੈਸ਼ਨ ਵੀ ਹੋਣਾ ਵੈਦ ਸਾਹਿਬ ਬਿਲਕੁਲ ਇੱਕ ਦਿਨ ਦਾ ਸੀ ਜਿਹੜਾ ਜਾਪਤਾ ਇਹ ਪੂਰਾ ਕਰਨਾ ਆ ਕਿਉਂਕਿ ਕਨਸਟੀਟਿਊਸ਼ਨਲ ਹੈ ਇਹ ਬਕਾਇਦਾ ਜੋ ਗਾਈਡਲਾਈਨਸ ਨੇ ਉਹਦੇ ਮੁਤਾਬਕ ਵਿਧਾਨ ਸਭਾ ਦੇ ਵਿੱਚ ਸਾਰੇ MLA ਜਾਣਗੇ ਮੇਰੀ ਗੱਲ ਸੁਣ ਲਓ ਤੁਸੀਂ ਮੁੱਦਿਆਂ ਦੀ ਗੱਲ ਕਰਦੇ ਹੋ ਅਮਨ ਜੀ ਨੇ ਵੀ ਕਿਹਾ ਤੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਆ ਜਦੋਂ ਕਰੋਨਾ ਥੋੜਾ ਜਿਹਾ ਘਟਦਾ ਹੈ 15 ਦਿਨ ਦੀ ਬਜਾਏ ਤੁਸੀਂ 40 ਦਿਨ ਦਾ ਸੈਸ਼ਨ ਰੱਖ ਲਓ ਕੀ ਦਿੱਕਤ ਹੈ ਲੋਕਾਂ ਦੇ ਮੁੱਦੇ ਹੋਣੇ ਚਾਹੀਦੇ ਨੇ ਪਵਨ ਕਮਾਟੀ ਨੂੰ ਲਾਉਣੀਆਂ ਚਾਹੀਦੀਆਂ ਨੇ ਠੀਕ ਹੈ ਸਰ ਠੀਕ ਹੈ 20 ਦਿਨ ਦਾ ਕੀ ਪਵਨ ਕਮਾਟੀ ਨੂੰ ਸੈਸ਼ਨ ਕਰਾਂਗੇ ਠੀਕ ਹੈ ਪਵਨ ਕਮਾਟੀ ਨੂੰ ਸਰ ਮੈਂ ਇਹਨਾਂ ਨੂੰ ਸਵਾਲ ਕੀਤਾ ਸੀਗਾ ਵੈਸਾ ਨੂੰ ਟੀਨੂ ਸਾਹਿਬ ਸਰ ਸਵਾਲ ਸੁਣ ਲਓ ਇਹ ਕਹਿੰਦੇ ICMR ਦੀਆਂ ਗਾਈਡਲਾਈਨ ਸਾਨੂੰ ਪੜ੍ਹਨੀਆਂ ਚਾਹੀਦੀਆਂ ਇਹਦਾ ਮਤਲਬ ਜੇ ICMR ਦੀ ਗਾਈਡਲਾਈਨਸ ਇਹਨਾਂ ਮੁਤਾਬਕ ਮੰਨਿਆ ਜਾਵੇ ਤੇ ਇਹਦਾ ਮਤਲਬ ICMR ਦੀਆਂ ਗਾਈਡਲਾਈਨਸ ਨੂੰ ਇਹ ਤੋੜਦੇ ਪਿਆ ਇੱਕ ਦਿਨ ਦਾ ਇਜਲਾਸ ਸੱਦ ਕੇ ਨਹੀਂ ਬਿਲਕੁਲ ਨਹੀਂ ਤੋੜ ਰਹੇ ਠੀਕ ਹੈ ਸਰ ਠੀਕ ਹੈ ਗੱਲ ਕਰ ਰਹੇ ਹੋ ਕਿ ਦੇਖੋ ਗੱਲ ਇਹ ਆ ਇਹ ਕਹਿੰਦੇ ਵੀ ਮੈਂਡੇਟਰੀ ਸੀ ਇੱਕ ਦਿਨ ਦਾ ਸੈਸ਼ਨ ਬੁਲਾਉਣਾ ਇਹ ਗੱਲ ਠੀਕ ਹੈ ਮੈਂ ਵੀ ਉਸ ਦਿਨ ਗੱਲ ਕਹੀ ਸੀ ਅੱਜ ਅਮਨ ਜੀ ਨੇ ਗੱਲ ਕਹੀ ਜਦੋਂ ਤੁਸੀਂ ਸਾਰਿਆਂ ਨੂੰ ਟੈਸਟ ਕਰਾ ਲਿਆ ਜਰਨਲਿਸਟ ਆਫੀਸਰ ਸਟਾਫ MLAs ਫਿਰ ਅੰਦਰ ਵੜ ਲਏ ਆਪਾਂ ਫਿਰ ਕਰ ਲਓ 15 ਦਿਨ ਦੀ ਗੱਲਬਾਤ ਦੇਖੋ 125 ਬੰਦਾ ਤੁਹਾਡੀ ਜਾਲੀ ਸ਼ਰਾਬ ਨਾਲ ਮਰ ਗਿਆ ਅੰਨੇ ਹੋ ਗਏ ਲੋਕ ਮਾਈਨਿੰਗ ਹੋ ਰਹੀ ਆ ਔਰ ਹਰ ਚੀਜ਼ ਦੇ ਰੇਟ ਵੱਧ ਰਹੇ ਆ ਮਰੀਜ਼ ਵੱਧ ਰਹੇ ਆ ਤੇ ਫਿਰ ਜੇ ਤੁਸੀਂ ਗੱਲ ਨਹੀਂ ਸੁਣੋਗੇ ਓਪੋਜੀਸ਼ਨ ਦੀ ਦੂਜਾ ਹੁਣੇ ਗੱਲ ਕੀਤੀ ਅਮਨ ਜੀ ਨੇ ਬਈ ਤੁਸੀਂ ਵੀ ਗੱਲ ਕਹੀ ਜੀ ਕੈਪਟਨ ਸਾਹਿਬ ਉਹ ਲੀਡਰ ਬਣ ਕੇ ਅੱਗੇ ਆਉਣ ਜਿਨ੍ਹਾਂ ਨੂੰ ਤੁਸੀਂ ਲੀਡਰ ਬਣਾਇਆ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਲੀਡਰ ਬਣਾਇਆ ਉਹ ਤਾਂ 3 ਮਹੀਨੇ ਤੋਂ ਅੰਦਰ ਬੈਠੇ ਆ ਜਿਨ੍ਹਾਂ ਨੂੰ ਫੋਰ ਫਰੰਟ ਤੇ ਆਣ ਕੇ ਲੜਾਈ ਲੜਨੀ ਚਾਹੀਦੀ ਸੀ ਨੰਬਰ 2 ਆ ਹੁਣ ਤੱਕ ਦੀ ਰਿਪੋਰਟ ਆ ਕੇਪੀ ਜੀ ਵੀ ਕਿ 23 ਵਿਧਾਇਕ ਪੋਜ਼ਿਟਿਵ ਹੋ ਗਏ ਆਪਣੇ ਪੰਜਾਬ ਦੇ 22 ਕਿ 23 ਹੋ ਗਏ ਹੁਣ 117 ਚੋਂ 23 ਪੋਜ਼ਿਟਿਵ ਹੋ ਗਏ ਆ ਇਹਦਾ ਮਤਲਬ 20% ਦੇ ਲਾਗੇ ਛਾਗੇ ਹੋ ਗਏ ਤੇ ਅਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ ਇਹਦਾ ਮਤਲਬ ਟੋਟਲ ਪਾਪੂਲੇਸ਼ਨ ਜਿਹੜੀ ਪੰਜਾਬ ਦੀ ਉਹਦੇ ਵਿੱਚੋਂ ਲਗਭਗ ਤੁਸੀਂ ਕਹਿ ਸਕਦੇ ਆ 15 ਤੋਂ 20% ਲੋਕ ਇਸ ਵੇਲੇ ਕਰੋਨਾ ਮਹਾਮਾਰੀ ਦਾ ਸ਼ਿਕਾਰ ਆ ਤੇ 50 ਲੱਖ ਤੋਂ ਇਸ ਹਿਸਾਬ ਨਾਲ ਤੁਸੀਂ ਜੇ MLA ਨੂੰ ਦੇਖ ਲਈਏ ਤੇ 50 ਲੱਖ ਤੋਂ ਵੱਧ ਬੰਦਾ ਇਸ ਵੇਲੇ ਕੈਪਟਨ ਸਾਹਿਬ ਦੀ ਮਿਹਰਬਾਨੀ ਨਾਲ ਇਹਨਾਂ ਦੀਆਂ ਨਲਾਇਕੀਆਂ ਸਰਕਾਰ ਦੀਆਂ ਕਰਕੇ ਇਸ ਵੇਲੇ ਕਰੋਨਾ ਵਾਇਰਸ ਤੋਂ ਸ਼ਿਕਾਰ ਆ ਬਿਮਾਰ ਆ ਔਰ ਸਰਕਾਰ ਨੇ ਕੁਝ ਨਹੀਂ ਕੀਤਾ ਤੇ ਤੁਸੀਂ ਦੇਖੋ ਤੁਹਾਡੇ ਤੋਂ ਚੰਗਾ ਹਰਿਆਣਾ ਬੈਟਰ ਪਰਫਾਰਮ ਕਰ ਰਿਹਾ ਉੱਥੇ ਡੈਥ ਘੱਟ ਆ ਉੱਥੇ ਰਿਕਵਰੀ ਰੇਟ ਸਾਡੇ ਨਾਲੋਂ ਜ਼ਿਆਦਾ ਆ ਤੇ ਲੋਕੀ ਤਾਂ ਵਿਚਾਰੇ ਮਰ ਰਹੇ ਆ ਇਹ ਇਹਨਾਂ ਦੀ ਸਰਕਾਰ ਦੇ MLA ਲੁੱਟਣ ਲੱਗੇ ਹੋਏ ਆ ਉਹ ਕਹਿੰਦੇ ਸਾਡੀ ਸ਼ਰਾਬ ਵੀ ਵਿਕ ਜਵੇ ਸਾਡੀ ਲੁੱਟ ਖਸੁੱਟ ਮਾਈ ਸਰ ਤੁਸੀਂ ਹਰਿਆਣੇ ਦਾ ਜ਼ਿਕਰ ਕਰਦੇ ਹੋ ਟੀਨੂ ਜੀ ਫਿਰ ਜੇ ਤੁਸੀਂ ਇਹ ਸਵਾਲ ਹਰਿਆਣੇ ਦਾ ਕਰਨਾ ਸੀ ਗੁਜਰਾਤ ਵਾਲਾ ਵੀ ਕਰ ਲਿਆ ਕਰੋ ਉਹ ਕਿਉਂ ਨਹੀਂ ਕਰਦੇ ਮੈਂ ਸਾਰੇ ਕਰਦਾ ਗੁਜਰਾਤ ਵਾਲਾ ਸਵਾਲ ਕਰ ਤੁਸੀਂ ਰੱਖਿਆ ਸਰ ਗੁਜਰਾਤ ਵਿੱਚ ਡੈਥ ਰੇਟ ਕੀ ਹੈ ਸਰ ਟੀਨੂ ਜੀ ਤੁਸੀਂ ਗੁਜਰਾਤ ਦਾ ਸਵਾਲ ਕਿਉਂ ਨਹੀਂ ਕਰਦੇ ਸਰ ਫਿਰ ਗੁਜਰਾਤ ਦੇ ਵਿੱਚ 29 ਬਿਹਾਰ ਦਾ ਵੀ ਦੇਖ ਲਓ ਬਿਹਾਰ ਕਿੰਨੀ ਗਰੀਬ ਸਟੇਟ ਆ ਈਵਨ ਬਿਹਾਰ ਸਾਰੇ ਨਾਲੋਂ ਚੰਗਾ ਪਰਫਾਰਮ ਕਰ ਰਹੀ ਆ ਤੇ ਫਿਰ ਪੰਜਾਬ ਜਿਹਨੂੰ ਇਹ ਕਹਿੰਦੇ ਜੀ ਕੈਪਟਨ ਸਾਹਿਬ ਕਹਿੰਦੇ ਜੀ ਮੈਂ ਤਾਂ ਪੂਰਾ ਬਚਾ ਕੇ ਰੱਖੂੰਗਾ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਕੱਲੇ ਇੱਕ ਜਗ੍ਹਾ ਤੇ ਇੱਕ ਜਗ੍ਹਾ ਤੇ ਫਾਰਮ ਹਾਊਸ ਤੇ ਬੰਦ ਹੋ ਕੇ ਤੁਸੀਂ ਇਹ ਗੱਲਾਂ ਨਹੀਂ ਕਰ ਸਕਦੇ ਤੁਸੀਂ ਅੱਗੇ ਹੋ ਕੇ ਆਣ ਕੇ ਬਚਾਓ ਕੈਪਟਨ ਉਹ ਹੀ ਹੁੰਦਾ ਜਿਹੜਾ ਫੋਰ ਫਰੰਟ ਤੇ ਆਣ ਕੇ ਲੜਦਾ ਚਲੋ ਇੱਕ ਹੋਰ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਹੇ ਹਾਂ ਅਮਰੋੜਾ ਵਾਪਸ ਆ ਰਹੇ ਵਾਪਸ ਆ ਰਹੇ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਹੇ ਹਾਂ ਇਕਾਂਤਵਾਸ ਵਾਲਾ ਏਜੰਡਾ ਕੀ ਹੈਗਾ ਵਿਰੋਧੀ ਧਿਰ ਕਹਿ ਰਹੀ ਹੈ ਕਿ ਸਰਕਾਰ ਤਾਂ ਪਹਿਲਾਂ ਹੀ ਆਈਸੋਲੇਸ਼ਨ 'ਚ ਪਈ ਹੋਈ ਹੈ ਇਸ ਕਰਕੇ ਇਹ ਏਜੰਡਾ ਸੈੱਟ ਕਰਕੇ ਜਿਹੜੇ ਵਿਰੋਧੀ ਧਿਰਾਂ ਦੇ ਵਿਧਾਇਕ ਉਹਨਾਂ ਨੂੰ ਬਾਹਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਵਿਰੋਧੀ ਧਿਰਾਂ ਦਾ ਇਲਜ਼ਾਮ ਹੈ ਸਰਕਾਰ ਦਾ ਇਸ 'ਤੇ ਕੀ ਤਰਕ ਆਵੇਗਾ ਸਰਕਾਰ ਕਿਸ ਤਰੀਕੇ ਨਾਲ ਕਵੇਗੀ ਸਪੀਕਰ ਸਾਹਿਬ ਨੇ ਕਹਿ ਦਿੱਤਾ ਕਿ ਪ੍ਰੋਟੋਕੋਲ ਦੇ ਤਹਿਤ ਸਭ ਕੁਝ ਕਰਨਾ ਪਵੇਗਾ ਪਰ ਸਵਾਲ ਇਹ ਹੈਗਾ ਕਿ ਪ੍ਰੋਟੋਕੋਲ ਇਹ ਪੋਲਿਟਿਕਸ ਮੰਨਦੀ ਕਿੰਨਾ ਸਵਾਲ ਇਸ ਪੋਲਿਟਿਕਸ 'ਤੇ ਵੀ ਹੈਗਾ ਵਾਪਸ ਆ ਰਹੇ ਪੰਜਾਬ 'ਚ ਕਰੋਨਾ ਪੋਜ਼ਿਟਿਵ ਹੋਣ 'ਤੇ ਲੀਡਰਾਂ ਦੀ ਪੋਲਿਟਿਕਸ ਨੈਗੇਟਿਵ ਕਿਉਂ ਆ ਸਾਰੇ MLA ਸਾਡੇ ਨਾਲ ਬੈਠੇ ਆ ਜਿਨ੍ਹਾਂ ਨੇ ਇਸ ਸੈਸ਼ਨ ਵਿੱਚ ਹਿੱਸਾ ਲੈਣਾ ਮੈਂ ਵਾਰ ਵਾਰ ਕਹਿ ਰਿਹਾ ਪਤਾ ਨਹੀਂ ਹਿੱਸਾ ਲੈ ਪਾਣਗੇ ਕਿ ਨਹੀਂ
अमर अरोड़ा जी सर एक बहुत सधारण जहा सवाल है, आम लोगों के मन का सवाल है, मैं तुम्हें पूछना चाहता, ये विधानसभा जब सर सेंट्रली कूल्ड होंगी एयर कूल्ड होंगी एसी चलता होंगे उत्थे? हाँ टेंपरेचर कंट्रोल होती है। अच्छा तो ये सर साझा एसी होंगे कट्ठा ही चलता या अलग अलग छड़ते हैं, स्पीकर साहब वास्ते वक्रा, विधायकों साहब वास्ते वक्रा, तो स्टाफ वास्ते वक्रा, या कट्ठा ही होंगे एसी? मेरे ख्याल तो हूँ इन्ना तो हिसाब किताब तो वैद साहब ज्यादा टीनू साहब साढ़े तो पुराने ने सीनियर ने यह दस सकेंगे, पर टेंपरेचर तो सारे कितने जिते मर्जी कड़े मर्जी कमरे च बढ़ जाओ एक जी एक जी होंगे। तीन साल का तो इन्हों पता ही नहीं, बारहवां सैशन हो रहा, श्रोमणी अकाली दल ने तो बायकाट ही किया हुण तक, इन्हां नूं सैशन दा की पता श्रोमणी अकाली दल दे लीडरां नूं? अच्छा अमर अरोड़ा जी एक चीज होर दस दो, वेंटीलेशन हुंदी है सर विधानसभा विच जिथे सैशन सजदा है? हां प्रॉपर वेंटीलेशन हुंदी है जी, कोई इहो जी गल नहीं हैगी। अच्छा एसी वाला कोई चक्कर तो नहीं हैगा अरोड़ा जी, क्योंकि आईसीएमआर दी गाइडलाइंस मैनूं वैद साहब कह रहे सी पढ़नियां चाहीदियां सानूं। नहीं ये तो फिर तुसीं पढ़ो जी, पर मैनूं तो कोई चक्कर चुक्कर लगता नहीं हैगा, मैं तो रोज सनाम बैठा हुणा आपदे दफ्तर च ਸਵੇਰੇ ਤੋਂ ਲੈ ਕੇ ਸ਼ਾਮ ਤੱਕ 250-300 400 ਬੰਦਾ ਮਿਲ ਜਾਂਦਾ। ਹਾਂ ਇੰਨਾ ਜ਼ਰੂਰ ਹੈ ਕਿ ਸੋਸ਼ਲ ਡਿਸਟੈਂਸ ਮੇਨਟੇਨ ਕਰੀਦਾ, ਹੱਥ ਸਾਰੇ ਧੋਈਦੇ ਨੇ, ਸੈਨੇਟਾਈਜ਼ ਕਰੇ ਨੇ, ਮਾਸਕ ਪੱਕਾ ਪਾਈਦਾ, ਇਸ ਕਰਕੇ ਉਹ ਕੁਝ ਨਹੀਂ। ਚਲੋ ਅਸੀਂ ਉਹਨਾਂ ਧਿਆਨ ਤਾਂ ਨਹੀਂ ਰੱਖਿਆ ਜਾਂਦਾ ਜੀ, ਪਰ ਡੈਫੀਨੇਟਲੀ ਜਿਹੜੀਆਂ ਬੇਅਰ ਮਿਨੀਮਮ ਜੇ ਪ੍ਰੀਕੋਸ਼ਨ ਉਹ ਜ਼ਰੂਰ ਰੱਖੇ ਨੇ, ਤੇ ਅਜੇ ਤੱਕ ਤਾਂ ਬਚੇ ਹੋਇਆ। ਮੇਰਾ ਸਵਾਲ ਇਹ ਹੈ, ਤੁਸੀਂ ਚਲੋ ਤੁਸੀਂ ਬਾਕੀ ਟੈਕਨੀਕੈਲਿਟੀਜ਼ ਪੈ ਗਏ ਉਹ ਤੇ ਮੈਂ ਬਾਅਦ 'ਚ ਆਊਂਗਾ। ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਕੇਪੀ ਜੀ, ਮੇਰਾ ਖਦਸ਼ਾ ਕਿੱਥੇ ਹੈ ਹੁਣ, ਜਿਹੜੇ ਅਸੀਂ ਸਾਨੂੰ ਕਿਉਂ ਲੱਗ ਰਿਹਾ ਵੀ ਕਿਤੇ ਬਾਹਰ ਨਾ ਕਰ ਦੇਣ, ਪੱਤਰਕਾਰਾਂ ਨੂੰ ਬੜੇ ਹਿਸਾਬ ਦੇ ਨਾਲ ਸਪੀਕਰ ਸਾਹਿਬ ਨੇ ਬਾਹਰ ਕਰਤਾ। ਉਹ ਕਹਿੰਦੇ ਜੀ ਤੁਸੀਂ ਵਿਧਾਨ ਸਭਾ ਸੈਕਟਰੀਏਟ ਦੇ ਕੋਲੇ ਵੀ ਨਹੀਂ ਫਟਕ ਸਕਦੇ, ਉੱਪਰ ਗੈਲਰੀ ਦੇ ਵਿੱਚ ਪ੍ਰੈਸ ਗੈਲਰੀ 'ਚ ਬੈਠਣਾ ਤਾਂ ਦੂਰ ਦੀ ਗੱਲ ਹੈ। ਉਹਨਾਂ ਨੂੰ ਕਹਿਤਾ ਕਿ ਤੁਸੀਂ ਜਾ ਕੇ ਬੈਠੋ ਉੱਥੋਂ 2.5 ਕਿਲੋਮੀਟਰ ਦੂਰ ਜਾ ਕੇ ਪੰਜਾਬ ਭਵਨ ਦੇ ਵਿੱਚ। ਮੈਨੂੰ ਤੁਸੀਂ ਇੱਕ ਗੱਲ ਦੱਸੋ ਕਿ ਜੇ ਅੱਜ ਜਿਹੜਾ ਹਰਿਆਣਾ ਸੈਸ਼ਨ ਹੋਇਆ ਉਹਨਾਂ ਨੇ ਲਾਈਵ ਟੈਲੀਕਾਸਟ ਕੀਤਾ, ਲਾਈਵ ਟੈਲੀਕਾਸਟ ਦੇ ਨਾਲ ਸਾਰੇ ਹਰਿਆਣੇ ਨੇ ਦੇਖਿਆ ਹੋਊਗਾ, ਸਾਰੇ ਦੇਸ਼ ਨੇ ਦੇਖਿਆ, ਨਾ ਤਾਂ ਇਹ ਲਾਈਵ ਟੈਲੀਕਾਸਟ ਕਰਦੇ ਨੇ ਲੋਕਾਂ ਨੂੰ, ਤੇ ਜੇ ਪੱਤਰਕਾਰ ਨੇ ਤਾਂ ਕਿ ਨਾ ਅਸੀਂ ਗੱਲ ਆਪਦੀ ਪੱਤਰਕਾਰਾਂ ਨੂੰ ਉੱਪਰ ਸੁਣ ਸਕਣ ਕਿ ਕਿਹੜਾ ਬੰਦਾ ਕੀ ਗੱਲ ਕਰ ਰਿਹਾ, ਕਿਹੜੀ ਪਾਰਟੀ ਕੀ ਗੱਲ ਕਰ ਰਹੀ ਹੈ, ਜਾਂ ਸਰਕਾਰ ਦਾ ਕੀ ਜਵਾਬ ਹੈ, 2-3 ਕਿਲੋਮੀਟਰ ਲਿਜਾ ਕੇ ਦੂਰ ਬਿਠਾ ਦਾ। ਜੇ ਤੁਹਾਨੂੰ ਆਊਟ ਕਰ ਸਕਦੇ ਨੇ ਮੀਡੀਆ ਨੂੰ ਜਿਹੜਾ ਕਿ ਚੌਥਾ ਪਿੱਲਰ ਹੈ, ਤੇ ਇਹ ਸਾਨੂੰ ਵੀ ਆਊਟ ਨਾ ਕਰਦੇ ਨੇ, ਇਹ ਖਦਸ਼ਾ ਸੀਗਾ ਜਿਹਦੀ ਵਜ੍ਹਾ ਕਰਕੇ ਮੈਂ ਇਹ ਸਵਾਲ ਚੁੱਕਿਆ ਸੀਗਾ। ਔਰ ਇਹ ਕਾਰਨ ਇਹਦਾ ਇਸ ਕਰਕੇ ਹੈ, ਇਹ ਸਰਕਾਰ ਹੈ ਜਿਹੜੀ ਅੱਜ ਜਿਵੇਂ ਮੁੱਦਿਆਂ ਦੀ ਪਹਿਲਾਂ ਗੱਲ ਕੀਤੀ ਹੈ ਟੀਨੂ ਜੀ ਨੇ ਵੀ, ਅੱਜ ਚਾਹੇ 125 ਬੰਦਾ ਨਕਲੀ ਸ਼ਰਾਬ ਕਰਕੇ ਮਾਰਿਆ ਗਿਆ, ਅੱਜ ਜੋ ਕੋਰੋਨਾ ਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ, ਅੱਜ ਇੱਕ ਤਰੀਕੇ ਨਾਲ FM ਔਰ CM ਨੇ ਫਾਈਨੈਂਸ਼ੀਅਲ ਐਮਰਜੈਂਸੀ ਵਾਲਾ ਐਲਾਨ ਹੈ ਜਿਹੜਾ ਉਹ ਕਰ ਦਿੱਤਾ, ਅੱਜ ਸਾਰੇ ਵਰਗ ਨੇ ਜਿਹੜੇ ਉਹ ਸੜਕਾਂ ਦੇ ਉੱਪਰ ਨੇ, ਅੱਜ ਖੇਤੀ ਖਤਰੇ ਦੇ ਵਿੱਚ ਹੈ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਮੁੱਦੇ ਚੱਕਣੇ ਨੇ, ਤੇ ਜਦੋਂ ਤੱਕ ਇਹ ਡਿਸਕਸ਼ਨਾਂ ਡਿਬੇਟਾਂ ਵਿਧਾਨ ਸਭਾ ਦੇ ਵਿੱਚ ਨਹੀਂ ਹੋਣਗੀਆਂ ਉਦੋਂ ਤੱਕ ਇਹਨਾਂ ਦਾ ਕੋਈ ਹੋਰ ਹੱਲ ਨਹੀਂ ਨਿਕਲ ਸਕਦਾ। ਠੀਕ ਹੈ ਸਰ, ਪਵਨ ਘਾਟੀ ਨੂੰ ਮੈਂ ਆ ਰਿਹਾ ਵੈਸੇ ਆ ਰਿਹਾ ਪਵਨ ਘਾਟੀ ਨੂੰ। ਚਲੋ ਕੋਰੋਨਾ ਵਾਇਰਸ ਦਾ ਸੰਕਟ ਤਾਂ ਹੈਗਾ ਟੀਨੂ ਜੀ, ਜਿਹੜਾ ਤੁਸੀਂ ਵਾਰ ਵਾਰ ਮੰਗ ਕਰਦੇ ਪਏ ਕਿ ਇਜਲਾਸ ਲੰਬਾ ਹੋਣਾ ਚਾਹੀਦਾ, ਸਰਕਾਰ ਕਹਿੰਦੀ ਤੁਹਾਨੂੰ ਤਾਂ ਕੋਈ ਹੱਕ ਹੀ ਨਹੀਂ ਕਿਉਂਕਿ ਤੁਸੀਂ ਤਾਂ ਆਪ ਸੈਸ਼ਨ ਛੋਟੇ ਕਰਦੇ ਰਹੇ ਸਰ, ਲੋਕਤੰਤਰ ਦਾ ਘਾਣ ਤਾਂ ਤੁਸੀਂ ਕਰਦੇ ਰਹੇ ਪਵਨ ਘਾਟੀ ਨੂੰ। ਦੇਖੋ ਆ ਰਿਹਾ ਸਰ, ਇੱਕ ਮਿੰਟ ਇਹਨਾਂ ਨੂੰ ਇੱਕ ਸਵਾਲ ਹੋਰ ਪੁੱਛ ਲਓ, ਵੈਸਾ ਬਾਰ ਇਹ 12ਵਾਂ ਸੈਸ਼ਨ ਹੋਣ ਵਾਲਾ, ਇੱਕ ਮਿੰਟ ਇਹ ਨਾਲ ਰਿਲੇਟਡ ਸਵਾਲ ਹੈ। ਅਮਰ ਅਰੋੜਾ ਜੀ ਤੁਸੀਂ ਬ੍ਰੇਕ ਲੈ ਸਕਦੇ ਹੋ। ਹਾਂਜੀ ਬੋਲੋ। ਕਿ 12ਵਾਂ ਸੈਸ਼ਨ ਹੋ ਰਿਹਾ, ਟੀਨੀ ਜੀ ਨੂੰ ਇਹ ਪੁੱਛਿਓ ਕਿ 12ਵੇਂ ਸੈਸ਼ਨ ਤੱਕ ਹੁਣ ਤੱਕ ਇਹਨਾਂ ਨੇ ਕਿੰਨੇ ਸੈਸ਼ਨ ਤੇ ਕਿੰਨੇ ਮਿੰਟ ਤੇ ਕਿੰਨੇ ਘੰਟੇ ਸੈਸ਼ਨ ਅਟੈਂਡ ਕੀਤਾ, ਪਿਛਲੇ ਪੂਰੇ 11 ਸੈਸ਼ਨ ਹੋ ਗਏ, 12ਵਾਂ ਸੈਸ਼ਨ 28 ਨੂੰ ਹੈ। ਇਹਨਾਂ ਨੂੰ ਇਹ ਸਵਾਲ ਜ਼ਰੂਰ ਪੁੱਛ ਲਓ ਟੀਨੂ ਜੀ, ਕੇਪੀ ਜੀ ਟੀਨੂ ਜੀ ਨੂੰ ਪੁੱਛ ਲਓ ਇਹ ਸਵਾਲ। ਵੈਦ ਸਾਹਿਬ ਤੁਹਾਡਾ ਸਵਾਲ ਆ ਗਿਆ, ਪਰ ਤੁਹਾਨੂੰ ਪਤਾ ਹੀ ਆ ਵੀ ਜਦੋਂ ਅਸੀਂ ਵਿਧਾਨ ਸਭਾ 'ਚ ਤੁਹਾਡੇ ਕੋਲੋਂ ਪੁੱਛਦੇ ਹਾਂ ਵੀ ਡਰੱਗ ਉੱਤੇ ਤੁਹਾਡੀ ਕੀ ਕਾਰਵਾਈ ਆ, ਜ਼ੀਰੋ। ਅਸੀਂ ਜਦੋਂ ਤੁਹਾਨੂੰ ਪੁੱਛਦੇ ਹਾਂ ਵੀ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਆ, ਵੀ ਅਸੀਂ ਘਰ ਘਰ ਨੌਕਰੀ ਦੇਣੀ ਆ, ਤੁਹਾਡੇ ਕੋਈ ਜਵਾਬ ਨਹੀਂ ਹੁੰਦਾ। ਫਿਰ ਅਸੀਂ ਤੁਹਾਨੂੰ ਪੁੱਛਿਆ ਵੀ ਤੁਸੀਂ ਜਿਹੜੇ ਕਿਸਾਨੀ ਦੇ ਵਿੱਚ ਜਿਹਨਾਂ ਕਿਸਾਨਾਂ ਨੇ ਸੂਸਾਈਡ ਕਰ ਲਈ, ਤੁਸੀਂ ਵਾਅਦਾ ਕੀਤਾ ਸੀ 10 ਲੱਖ ਦੇਵਾਂਗੇ, ਨੌਕਰੀ ਦੇਵਾਂਗੇ ਸਰਕਾਰੀ, ਤੁਸੀਂ ਡਾਂਗਾ ਮਾਰੀਆਂ ਓਪੋਜੀਸ਼ਨ ਦੇ, ਤੁਸੀਂ ਦੱਸੋ ਓਪੋਜੀਸ਼ਨ ਨੂੰ ਸੁਣਨਾ ਕਿੱਥੇ ਚਾਹੁੰਦੇ ਆ? ਇਹ ਤਾਂ ਸਾਡੇ ਮੀਡੀਆ ਵਾਲੇ ਵੀ ਸੱਜਣ ਜਾਣਦੇ ਆ ਕਿ ਤੁਸੀਂ ਓਪੋਜੀਸ਼ਨ ਦੇ ਜਿੰਨੇ ਵੀ ਸਵਾਲ ਹੁੰਦੇ ਆ ਉਹਨੂੰ ਲਾਉਂਦੇ ਨਹੀਂ, ਤੁਸੀਂ 0 ਆਵਰ 'ਚ ਉਹਨਾਂ ਦੀ ਗੱਲ ਨੂੰ ਨਹੀਂ ਸੁਣਦੇ, ਤੁਹਾਡੇ ਸਪੀਕਰ ਸਾਹਿਬ ਸਰਕਾਰ ਦਾ ਕਹਿਣਾ ਮੰਨਦੇ ਆ, ਅਸੀਂ ਤਾਂ ਵਾਰ ਵਾਰ ਕਹਿ ਚੁੱਕੇ ਹਾਂ। ਅੱਛਾ ਦੂਜੀ ਗੱਲ ਹੁਣ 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 ਜਿਹੜੀ ਗੱਲ ਕੀਤੀ, ਦੇਖੋ ਇਹ ਜੇ ਇਮਾਨਦਾਰ ਹੁੰਦੇ ਨਾ ਕਾਂਗਰਸ ਪਾਰਟੀ ਦੇ ਕੋਲ ਕੋਈ ਕਹਿਣ ਨੂੰ ਹੁੰਦਾ, ਕੋਈ ਪ੍ਰਾਪਤੀ ਹੁੰਦੀ 3.5-4 ਸਾਲ ਦੀ, ਤਾਂ ਇਹਨਾਂ ਨੇ ਬੜਾ ਲੰਬਾ ਚੌੜਾ ਸੈਸ਼ਨ ਕਰਨਾ ਸੀ। ਹੁਣ ਤੱਕ ਕੋਰੋਨਾ ਦੇ ਵਿੱਚ ਆਪਣੀ ਕਮਜ਼ੋਰੀ ਲੁਕੋ ਰਹੇ ਆ, ਤੇ ਅੱਜ ਤੱਕ ਇਹਨਾਂ ਦੀ 50 ਜਿਹੜਾ ਲਾਖ ਹੈ ਨਾ ਇੱਕ ਦਿਨ ਦਾ, ਸਿਰਫ 51 ਇਹਨਾਂ ਦੀਆਂ ਸਿਟਿੰਗਸ ਹੋਣੀਆਂ ਆ।
ਤੇ ਸਾਡੀਆਂ ਸੀ 87 ਤੇ ਇਹਨਾਂ ਕੋਲ ਰਹਿ ਗਿਆ ਸਿਰਫ 1 ਸਾਲ ਇਹਨਾਂ ਦਾ ਇੱਕ ਬਜਟ ਸੈਸ਼ਨ ਆਉਣਾ ਹੈ ਉਹ 1 ਹਫਤਾ ਕਰਨਗੇ ਉਸ ਤੋਂ ਬਾਅਦ ਛੁੱਟੀ ਇਹ 60 ਤੋਂ ਜ਼ਿਆਦਾ ਟੀਨੂ ਜੀ ਤੁਸੀਂ 87 ਆਪਣੀਆਂ ਮੰਨ ਲਈਆਂ ਟੀਨੂ ਜੀ ਤੁਸੀਂ 87 ਮੰਨ ਲਈਆਂ ਹੋਣੀਆਂ ਕਿੰਨੀਆਂ ਚਾਹੀਦੀਆਂ ਸੀ ਮੈਂ ਤਾਂ ਕਹਿੰਦਾ 87 ਪਹਿਲਾਂ ਕਰਕੇ ਦਿਖਾ ਦੇ 200 ਆ ਦੇਖ ਲਓ 200 ਟੀਨੂ ਜੀ ਅਮਰ ਅਰੋੜਾ ਨੇ ਪਹਿਲਾਂ ਵੀ ਮੁੱਦਾ ਚੁੱਕਿਆ ਸੀਗਾ ਮੈਂ ਉਹ ਤੇ ਡਿਬੇਟ ਵੀ ਕਰ ਚੁੱਕਿਆ ਇਹ ਕਹਿੰਦੇ 200 ਸਿਟਿੰਗ ਹੋਣੀ ਚਾਹੀਦੀ 87 ਕੀਤੀ ਸਰ ਤੁਸੀਂ ਕੇਪੀ ਜੀ ਰਿਕਾਰਡ ਦੇਖੋ ਟੀਨੂ ਜੀ ਰਿਕਾਰਡ ਪਤਾ ਸਾਰਿਆਂ ਨੂੰ ਤੁਹਾਡਾ ਸਾਰਾ ਰਿਕਾਰਡ ਲੋਕਾਂ ਨੂੰ ਪਤਾ ਹੈ ਤੁਸੀਂ ਤਾਂ ਉਦੋਂ ਦਫ਼ਤਰ 'ਚ ਨੌਕਰੀ ਕਰਦੇ ਸੀ ਤੁਹਾਨੂੰ ਨਹੀਂ ਪਤਾ नारे ला ला के बाहर जाके सैशन लाउंदे हुंदे सी कांग्रेस वाले और स्पीकर साहब दी कुर्सी ते चढ़ गए सी फाइलां मारियां सी इन्हां दे मिस्टर कंग हुंदे सी कुर्सी दे उत्ते बह गए सी बदमाशी नाल ते इह इन्हां दीआं विधान सभा च हरकतां हुंदीआं सी रात रहिंदे सी ਵਿਧਾਨ ਸਭਾ ਦੇ ਪਵਿੱਤਰ ਸਤਲ ਦੇ ਉੱਤੇ ਸ਼ਰਾਬਾਂ ਵੀ ਪੀਂਦੇ ਸੀ ਇਹ ਸੋ ਇਹ ਕਿੰਨੀ ਕੁ ਪਵਿੱਤਰਤਾ ਸਮਝਦੇ ਆ ਕਿੰਨਾ ਕੀ ਕੰਮ ਠੀਕ ਠੀਕ ਨੂੰ ਜੀ ਅਕਾਲੀ ਦਲ ਨੇ ਤਾਂ ਜਿੰਨੀਆਂ ਲੋਕਾਂ ਦੇ ਮੁੱਦੇ ਅਸੀਂ ਉਠਾਏ ਆ ਕਿਸਾਨੀ ਦੇ ਮੁੱਦੇ ਉਠਾਏ ਠੀਕ ਹੈ ਸਰ ਠੀਕ ਹੈ ਅਸੀਂ ਸਾਰੀਆਂ ਗੱਲਾਂ ਲੋਕਾਂ ਦੀਆਂ ਚਲੋ ਤੁਸੀਂ ਇੱਕ ਮਿੰਟ ਵੈਸ ਸਾਹਿਬ ਇੱਕ ਸਵਾਲ ਲੈ ਲਓ ਸਰ ਜਿਹੜੇ ਕਿਸਾਨੀ ਦੇ ਮੁੱਦੇ ਗੱਲ ਕੀਤੀ ਹੈ ਸਰ ਆਰਡੀਨੈਂਸ ਦੇ ਸਰ ਇੱਕ ਮਿੰਟ ਨੂੰ ਜੀ ਬਲਾਕ 15 ਦਿਨ ਦਾ ਸਰ ਟੀਨੂ ਜੀ ਸਰ ਤੁਸੀਂ ਕਿਸਾਨੀ ਟੀਨੂ ਜੀ ਟੈਲੀਕਾਸਟ ਕਰੋ ਲੋਕਾਂ ਨੂੰ ਪਤਾ ਲੱਗ ਜਾਏਗਾ ਕੌਣ ਭੱਜਿਆ ਟੀਨੂ ਜੀ ਹੁਣ ਤਾਂ ਸਰਕਾਰ ਭੱਜੀ ਟੀਨੂ ਜੀ ਸਰ ਸੁਣ ਲਓ ਸਰ ਤੁਸੀਂ ਇੱਕ ਲਾਈਵ ਟੈਲੀਕਾਸਟ ਦੀ ਗੱਲ ਕੀਤੀ ਤੁਸੀਂ ਕਿਨੇ ਲਾਈਵ ਟੈਲੀਕਾਸਟ ਕੀਤੇ ਇਸ ਸਵਾਲ ਦਾ ਜਵਾਬ ਦੇ ਦਿਓ ਤੁਸੀਂ ਕਿਸਾਨੀ ਦੀ ਗੱਲ ਕਰ ਲਈ ਸਰ ਖੇਤੀ ਸੁਧਾਰ ਤੇ ਨਾਮ ਤੇ ਜਿਹੜੇ ਆਰਡੀਨੈਂਸ ਆ ਤੁਸੀਂ ਉਸ ਦਾ ਵਿਰੋਧ ਕਰਦੇ ਹੋ ਟੀਨੂ ਜੀ ਇਹ ਨਾ ਕਹੀਓ ਸਰ ਐਮਐਸਪੀ ਨਹੀਂ ਜਾਊਗੀ ਐਮਐਸਪੀ ਖਤਮ ਨਹੀਂ ਹੋਊਗੀ ਸਰ ਇਹ ਤਰਕ ਨਾ ਦਿਓ ਪਲੀਜ਼ ਟੀਨੂ ਜੀ ਕੇਪੀ ਜੀ ਗੱਲ ਹੈ ਚਾਹੇ ਆਰਡੀਨੈਂਸ ਦੀ ਗੱਲ ਹੈ ਤੇ ਚਾਹੇ ਜੋ ਪੰਜਾਬ ਸਰਕਾਰ ਦੀਆਂ ਨੇ ਲੈਕੀਆਂ ਆ ਮੈਂ ਕਹਿੰਦਾ ਵਿਧਾਨ ਸਭਾ ਦਾ ਸਤਰ ਕਰੋ ਲੰਬਾ ਅਸੀਂ ਆਰਡੀਨੈਂਸ ਤੇ ਆਪਣਾ ਵਿਧਾਨ ਦੇਵਾਂਗੇ ਸਰ ਆਰਡੀਨੈਂਸ ਦਾ ਵਿਰੋਧ ਕਰਦੇ ਹੋ ਤੁਸੀਂ ਜਾਂ ਨਹੀਂ ਕਰਦੇ ਮੈਂ ਕਿਹਾ ਜੀ ਅਸੀਂ ਵਿਰੋਧ ਕਰਦੇ ਆ ਜਾਂ ਅਸੀਂ ਹੱਕ 'ਚ ਆ ਅਸੀਂ ਵਿਧਾਨ ਸਭਾ ਦਾ ਪਵਿੱਤਰ ਸਦਨ ਨੂੰ ਬੁਲਾਉਣਾ ਉੱਥੇ ਇਹਨਾਂ ਨਾਲ ਡਿਬੇਟ ਕਰਾਂਗੇ ਠੀਕ ਠੀਕ ਹੈ ਸਰ ਬਹਿਸ ਕਰਾਂਗੇ ਤਿਆਰ ਹੋ ਠੀਕ ਹੈ ਠੀਕ ਹੈ ਸਰ ਹਾਂਜੀ ਵੈਸ ਸਾਹਿਬ ਜੀ ਆ ਰਿਹਾ ਅਰੋੜਾ ਜੀ ਆ ਰਿਹਾ ਮੈਨੂੰ ਇੱਕ ਮਿੰਟ ਦੇ ਦੇਣਾ ਲੈ ਲਓ ਵੈਸ ਸਾਹਿਬ ਲੈ ਲਓ ਇੱਕ ਮਿੰਟ ਲੈ ਲਓ ਇਹ ਵੀ ਦੱਸਾਂਗੇ ਦੇਖੋ ਮੈਨੂੰ ਕੇਪੀ ਜੀ ਇਹਨਾਂ ਦੀਆਂ ਗੱਲਾਂ ਦਾ ਆਨਸਰ ਦੇਣਾ ਚਾਹੀਦਾ ਜ਼ਰੂਰੀ ਪਹਿਲੀ ਗੱਲ ਤਾਂ ਕਿਸਾਨੀ ਦੀ ਆ ਜਿਹੜੇ ਤਿੰਨ ਆਰਡੀਨੈਂਸ ਲੈ ਕੇ ਆਏ ਆ ਇਹ ਬਿਲਕੁਲ ਪ੍ਰੂਵ ਹੋ ਚੁੱਕਿਆ ਟੀਨੂ ਜੀ ਕੋਲੇ ਜਵਾਬ ਨਹੀਂਗਾ ਤੁਹਾਡੇ ਆਨਸਰ ਦਾ ਸਰ ਮੇਰਾ ਸਵਾਲ ਲੈ ਲਓ ਸਰ ਵੈਸਾ ਮੇਰਾ ਸਵਾਲ ਤੁਸੀਂ 3 ਸਾਲ ਪਹਿਲਾਂ ਇੱਕ ਮਿੰਟ ਟੀਨੂ ਜੀ ਪਲੀਜ਼ ਇਦਾਂ ਨਾ ਕਰੋ ਇਦਾਂ ਨਾ ਕਰੋ ਟੀਨੂ ਜੀ ਸੁਣ ਲਓ ਵੈਸਾ ਇੱਕ ਮਿੰਟ ਵੈਸਾ ਸਰ ਤੁਸੀਂ ਇਸ ਆਰਡੀਨੈਂਸ ਦੇ ਖਿਲਾਫ ਮਤਾ ਪਾ ਰਹੇ ਹੋ ਦੇਖੋ ਕੇਪੀ ਜੀ ਮੈਨੂੰ 1 ਮਿੰਟ ਇਹਨਾਂ ਦੀ ਗੱਲਾਂ ਦਾ ਜਵਾਬ ਦੇ ਲੈਣ ਦਿਓ ਤੁਹਾਡੀ ਗੱਲ ਦਾ ਵੀ ਮੈਂ ਜਵਾਬ ਦੇਣਾ ਮੇਰੇ ਹਾਲੇ ਨੌਲੇਜ ਵਿੱਚ ਨਹੀਂ ਹੈ ਕਿ ਉੱਥੇ ਇਹਦਾ ਮਤਾ ਆ ਰਿਹਾ ਜਾਂ ਨਹੀਂ ਆ ਰਿਹਾ ਲੇਕਿਨ ਸਾਡੀ ਪਾਰਟੀ ਨੇ ਸਾਰੀਆਂ ਕਿਸਾਨ ਯੂਨੀਅਨਾਂ ਨੇ ਸਾਰਿਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਟੀਨੂ ਜੀ ਤੁਹਾਡੀ ਗੱਲ ਦਾ ਜਵਾਬ ਨਹੀਂ ਦੇ ਸਕੇ ਦੱਸੋ ਟੀਨੂ ਜੀ ਕਿ ਤੁਸੀਂ ਇਹਦਾ ਵਿਰੋਧ ਕਰਦੇ ਹੋ ਕਿ ਹੱਕ ਵਿੱਚੋਂ ਆ ਰਿਹਾ ਮੈਂ ਦੱਸੋ ਮਤਾ ਲੈ ਕੇ ਤੁਸੀਂ ਪਹਿਲਾਂ ਦੱਸੋ ਰੈਜ਼ੋਲੂਸ਼ਨ ਆਇਆ ਪਵਨ ਜੀ ਉਹ ਮਤਾ ਪਾਉਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਮਤਾ ਪਾਉਣਾ ਚਾਹੁੰਦੀ ਹੈ ਜਵਾਬ ਦਿਓ 1 ਮਿੰਟ ਟੀਨੂ ਜੀ ਆ ਰਿਹਾ ਮੈਂ ਜੀ ਰੈਜ਼ੋਲੂਸ਼ਨ ਲੈ ਕੇ ਆ ਰਿਹਾ ਮੇਰੀ ਗੱਲ ਟੀਨੂ ਜੀ 1 ਮਿੰਟ ਆਪਾਂ ਗੱਲ ਰੱਖਣ ਦੀਏ ਗੱਲ ਰੱਖ ਲੈਂਦੀ ਆ ਬੋਲੋ ਵੈਸਾ ਕਰੋ 1 ਮਿੰਟ ਪਲੀਜ਼ 1 ਮਿੰਟ ਅਮਰ ਰੋੜਾ ਜੀ 1 ਮਿੰਟ ਟੀਨੂ ਜੀ 1 ਮਿੰਟ ਪਲੀਜ਼ ਕੇਪੀ ਜੀ ਮਿਲ ਤਾਂ ਸਕਦੇ ਨਹੀਂ ਤੁਸੀਂ ਕੇਪੀ ਜੀ ਕੇਪੀ ਜੀ ਜਾਂ ਮੈਨੂੰ ਬੋਲਣ ਦਾ ਮੌਕਾ ਦਿਓ ਜੋ ਟੀਨੂ ਜੀ ਨੇ ਗੱਲਾਂ ਕੀਤੀਆਂ ਬੋਲੋ ਜੀ ਬੋਲੋ ਬੋਲੋ ਮੈਂ ਮੌਕਾ ਦੇ ਰਿਹਾ ਸਭ ਵੈਸਾ ਤੁਸੀਂ ਉਹਨਾਂ ਨਾਲ ਕਿਉਂ ਜਾਂਦੇ ਹੋ ਛੱਡੋ ਪਰਾਂ ਉਹਨਾਂ ਨੂੰ ਤੁਸੀਂ ਗੱਲ ਕਰ ਰੱਖੋ ਆਪਣੀ ਟੀਨੂ ਜੀ ਤੁਸੀਂ ਵਿੱਚ ਬੋਲੋਗੇ ਨਹੀਂ ਕਿਉਂਕਿ ਤੁਹਾਡੇ ਕੋਲੇ ਜਵਾਬ ਨਹੀਂ ਹੈ ਤੇ ਤੁਸੀਂ ਮੇਰੀ ਗੱਲ 'ਚ ਨਹੀਂ ਬੋਲਣਾ ਤੁਸੀਂ ਜਿਹੜੀ ਗੱਲ ਕਰਦੇ ਹੋ ਨਾ ਤੁਸੀਂ ਰੈਜ਼ੋਲੂਸ਼ਨ ਦੱਸੋ ਲੈ ਕੇ ਆ ਰਹੇ ਕਿ ਨਹੀਂ ਆ ਰਹੇ ਸੁਣ ਤਾਂ ਲੋ ਟੀਨੂ ਜੀ ਜੇ ਤੁਹਾਨੂੰ ਪਤਾ ਨਹੀਂ ਤੁਹਾਡੇ ਕੋਲੇ ਆਨਸਰ ਹੀ ਨਹੀਂ ਕੋਈ ਤੁਹਾਡੀ ਪਾਰਟੀ ਕੋਲੇ ਮੈਂ ਸਭ ਤੁਸੀਂ ਜਵਾਬ ਦੇ ਦਿਓ ਸਰ ਤੁਸੀਂ ਮਤਾ ਪਾ ਰਹੇ ਹੋ ਸਾਰਿਆਂ ਦੇ ਖਿਲਾਫ ਪਹਿਲਾਂ ਇਹਨਾਂ ਦਾ ਟੀਨੂ ਜੀ ਦਾ ਮਾਈਕ ਬੰਦ ਕਰੋ ਤੁਹਾਨੂੰ ਪਤਾ ਹੀ ਟੀਨੂ ਜੀ 1 ਮਿੰਟ ਰੋ ਜੋ ਟੀਨੂ ਜੀ ਪਲੀਜ਼ ਪਵਨ ਕੁਮਾਰ ਟੀਨੂ ਜੀ ਸਰ ਪਲੀਜ਼ 1 ਮਿੰਟ 1 ਮਿੰਟ ਜੀ ਸਰਕਾਰ ਹੈ ਮਾਈਕ ਬੰਦ ਕਰਾ ਲਓ ਤੁਹਾਡੀ ਸਰਕਾਰ ਹੈ ਭਾਈ ਨਹੀਂ ਨਹੀਂ ਮੈਂ ਮਾਈਕ ਨਹੀਂ ਬੰਦ ਕਰਨਾ ਸਰ ਕਿਸੇ ਦਾ ਬੋਲੋ ਨਾ ਨਹੀਂ ਤਾਂ ਹਟ ਕਿਸੇ ਦਾ ਮਾਈਕ ਨਹੀਂ ਬੰਦ ਕਰਨਾ ਕਿਸੇ ਦਾ ਮਾਈਕ ਨਹੀਂ ਬੰਦ ਕਰਨਾ ਤੁਸੀਂ ਬੜੇ ਸਨਮਾਨਿਤ ਹੋ ਸਰ ਸਾਰੇ ਤੁਸੀਂ ਵਿਧਾਨ ਸਭਾ 'ਚ ਨਹੀਂ ਬੋਲਦੇ ਉਦੋਂ ਕਿਉਂ ਚੁੱਪ ਹੁੰਨੇ ਉੱਤੇ ਤੁਹਾਨੂੰ 2-2 ਲੱਖ ਲੋਕਾਂ ਨੇ ਚੁਣ ਕੇ ਭੇਜਿਆ ਮੈਂ ਕਿਸੇ ਦਾ ਮਾਈਕ ਨਹੀਂ ਬੰਦ ਕਰਨਾਗਾ ਕਦੀ ਦਲਿਤ ਗਰੀਬ ਬੱਚਿਆਂ ਵਾਸਤੇ ਵਿਦਿਆਰਥੀਆਂ ਵਾਸਤੇ ਬੋਲੇ ਤੁਸੀਂ ਤੁਸੀਂ ਰਿਜ਼ਰਵ ਸੀਟ ਤੋਂ ਜਦੋਂ ਟੀਨੂ ਜੀ ਪਲੀਜ਼ ਟੀਨੂ ਜੀ ਪਲੀਜ਼ ਟੀਨੂ ਜੀ ਹਾਂਜੀ ਅਮਨ ਜੀ ਬੋਲੋ ਬੋਲੋ ਨਹੀਂ ਕੇਪੀ ਜੀ ਮੈਨੂੰ ਮੇਰੀ ਆ ਰਿਹਾ ਵੈਸਾ ਆ ਰਿਹਾ ਸਰ ਤੁਹਾਨੂੰ ਪੂਰਾ ਟਾਈਮ ਮਿਲੂਗਾ ਸਰਕਾਰ ਕੋਲੇ ਸਾਰੇ ਟਾਈਮ ਆ ਸਰ ਹਾਂਜੀ ਤੁਸੀਂ ਕਿੰਨੇ ਵੀ ਮੇਰੇ ਵੱਡੇ ਭਰਾ ਮੈਨੂੰ 1 ਮਿੰਟ ਦੇ ਦਿਓ ਬਸ ਹਾਂ ਬੋਲੋ ਅਮਨ ਜੀ ਬੋਲੋ ਨਹੀਂ ਹੈ ਕਿ ਕੇਪੀ ਸਾਹਿਬ ਕੇਪੀ ਜੀ ਕਿ ਤੁਸੀਂ ਗੱਲ ਕੀਤੀ ਆਰਡੀਨੈਂਸਸ ਦੀ ਆਰਡੀਨੈਂਸਸ ਦਾ ਮਸਲਾ ਜਿੱਥੋਂ ਤੱਕ ਹੈਗਾ ਜੇ ਤੁਸੀਂ ਜਿਹੜੀ ਪੰਜਾਬ ਸਰਕਾਰ ਕਹਿੰਦੀ ਤਾਂ ਰਹੀ ਹੈ ਕਿ ਅਸੀਂ ਉਹਦੀ ਮੁਖਾਲਫਤ ਕਰਦੇ ਹਾਂ ਪਰ ਜੇ ਤੁਸੀਂ
ਮੁੰਟੇਕ ਸਿੰਘ ਆਲੂਵਾਲੀ ਜੀ ਦੀ ਰਿਪੋਰਟ ਚੱਕ ਕੇ ਦੇਖ ਲਓ ਤਾਂ ਉਹ ਇਨ ਕਾਪੀ ਕੱਟ ਪੇਸਟ ਕੀਤਾ ਹੋਇਆ, ਉਹਦੇ ਵਿੱਚ ਵੀ ਸੇਮ ਹੀ ਸਿਫਾਰਿਸ਼ਾਂ ਨੇ ਜੋ ਤਿੰਨ ਆਰਡੀਨੈਂਸਿਸ ਦੇ ਵਿੱਚ ਨੇ। ਨੰਬਰ 1 ਸਰ, ਉਹਨਾਂ ਨੇ ਅਮਨ ਜੀ ਮੇਰਾ ਜਵਾਬ ਹੀ ਲੈ ਲਓ ਸਰ, ਅਮਨ ਜੀ ਜਵਾਬ ਹੀ ਲੈ ਲਓ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ। ਸਰ ਮੈਂ ਤੁਹਾਡੀ ਗੱਲ ਹੀ ਅੱਗੇ ਵਧਾ ਰਿਹਾ ਅਮਨ ਜੀ, ਤੁਹਾਡੀ ਗੱਲ ਹੀ ਅੱਗੇ ਵਧਾ ਰਿਹਾ। ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਸੀ ਕੈਟਾਗੋਰੀਕਲੀ ਅਸੀਂ ਉਸ ਨੂੰ ਰਿਜੈਕਟ ਕਰਦੇ ਹਾਂ ਉਹਨਾਂ ਮਦਾਂ ਨੂੰ ਜਿਹੜੀਆਂ ਜਿਹੜੀਆਂ ਪੰਜਾਬ ਦੇ ਖਿਲਾਫ ਹੈ। ਹਾਂ ਬੋਲੋ ਅਮਨ ਅਰੋੜਾ ਜੀ। ਅਗਲੀ ਗੱਲ ਇਹ ਹੈ ਕਿ ਵੈਦ ਸਾਹਿਬ ਨੂੰ ਇਹ ਨੀ ਪਤਾ ਕਿ ਸਰਕਾਰ ਮਤਾ ਲੈ ਕੇ ਆ ਰਹੀ ਆਰਡੀਨੈਂਸ ਉਹਨਾਂ ਦੇ ਅਗੇਂਸਟ ਕਿ ਨਹੀਂ। ਟੀਨੂ ਜੀ ਰੇ ਨੂੰ ਪਤਾ ਕਿ ਵੇ ਮਦਦ ਕਰ ਰਹੇ ਨੇ ਕਿ ਮੁਖਾਲਫਤ ਕਰ ਰਹੇ ਨੇ ਉਹਦੀ। ਮੈਂ ਮੇਰੇ ਦੋਨਾਂ ਵੀਰਾਂ ਨੂੰ ਦੋਨਾਂ ਪਾਰਟੀਆਂ ਨੂੰ ਦੱਸਣੀ ਚਾਹੁੰਦਾ ਕਿ ਮੈਂ ਅਮਨ ਅਰੋੜਾ ਆਮ ਆਦਮੀ ਪਾਰਟੀ ਵੱਲੋਂ ਅੰਡਰ ਰੂਲ 71 ਮੈਂ ਇਹ ਪ੍ਰਸਤਾਵ ਹੈ ਜਿਹੜਾ ਆਲਰੇਡੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਦੇ ਚੁੱਕਿਆ ਕਿ ਤਿੰਨੇ ਖੇਤੀ ਆਰਡੀਨੈਂਸਿਸ ਔਰ ਜਿਹੜਾ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ 2020 ਹੈ ਉਹ ਸਿਰੇ ਤੋਂ ਰੱਦ ਕੀਤਾ ਜਾਵੇ। ਇਹਦੇ ਬਾਰੇ ਯੂਨੈਨਿਮਸ ਮਤ ਹੈ ਜਿਹੜਾ ਉਹ ਪੰਜਾਬ ਵਿਧਾਨ ਸਭਾ ਪਾਵੇ। ਹੁਣ ਮੈਨੂੰ ਮੇਰੇ ਦੋਨੋਂ ਵੀਰ ਦੱਸ ਦੇਣ ਕਿ ਇਹਨਾਂ ਦੀਆਂ ਪਾਰਟੀਆਂ ਦਾ ਕੀ ਸਟੈਂਡ ਹੋਊਗਾ, ਕਿਉਂਕਿ ਜੇ ਇਹ ਅੱਜ ਰੱਦ ਨਾ ਕੀਤਾ ਤਾਂ ਪੰਜਾਬ ਦੀ ਜਵਾਨੀ, ਪੰਜਾਬ ਦਾ ਆੜਤੀਆ, ਪੰਜਾਬ ਦਾ ਮਜ਼ਦੂਰ ਔਰ ਪੰਜਾਬ ਦਾ ਪੇਂਡੂ ਅਰਥਚਾਰਾ ਉਹ ਬਿਲਕੁਲ ਤਬਾਹ ਹੋ ਜਾਏਗਾ। ਚਲੋ ਠੀਕ ਠੀਕ ਹੈ, ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵੈਦ ਸਾਹਿਬ ਤੁਹਾਡੇ ਕੋਲ ਵਾਪਸ ਆ ਗਿਆ, ਤੁਹਾਨੂੰ ਵਕਤ ਦਊਂਗਾ। ਇਸ ਤੋਂ ਬਾਅਦ ਕਰੋਨਾ ਦਾ ਸਿਆਸੀ ਵਾਇਰਸ ਕੀ ਹੈ, ਗੱਲ ਮਤੇ ਤੇ ਆ ਗਈ ਹੈ, ਸਟੈਂਡ ਕੀ ਹੈ, ਪੰਜਾਬ ਕਿਸਾਨੀ ਦੇ ਸਿਰ ਤੇ ਤੁਰਦਾ ਤੇ ਕਿਸਾਨੀ ਦੇ ਲਈ ਇਹ ਤਿੰਨ ਪਾਰਟੀਆਂ ਕੀ ਕਹਿਣਾ ਚਾਹ ਰਹੀਆਂ ਤੁਹਾਡੇ ਸਾਹਮਣੇ ਹੈ, ਅੱਗੇ ਕੀ ਕਹਿਣਗੀਆਂ ਉਹ ਤੁਹਾਡੇ ਸਾਹਮਣੇ ਮੈਂ ਲੈ ਕੇ ਆ ਰਿਹਾ ਬ੍ਰੇਕ ਤੋਂ ਬਾਅਦ। ਪੰਜਾਬ 'ਚ ਕਰੋਨਾ ਪੋਜ਼ਿਟਿਵ ਹੋਣ ਤੇ ਲੀਡਰਾਂ ਦੀ ਪੋਲਿਟਿਕਸ ਨੈਗੇਟਿਵ ਕਿਉਂ ਹੋ ਗਈ ਹੈ? ਵੈਦ ਸਾਹਿਬ ਤੁਸੀਂ ਆਪਣੀ ਗੱਲ ਪੂਰੀ ਕਰ ਲਓ। ਜੋ 125 ਬੰਦੇ ਤੁਸੀਂ ਮਾਰੇ ਤੁਹਾਡੇ ਐਮਐਲਏ ਨੇ ਪੈਸਾ ਖਾਧਾ, ਤੀਨੂ ਜੀ ਪਲੀਜ਼ ਮੇਰੀ ਰਿਕੁਐਸਟ ਹੈ, ਪਲੀਜ਼ ਹਾਂਜੀ ਵੈਦ ਸਾਹਿਬ ਪਲੀਜ਼ ਆਪਾਂ ਇੱਕ ਦੂਜੇ ਚ ਨਾ ਉਲਝੀਏ। ਵੈਦ ਸਾਹਿਬ ਤੁਸੀਂ ਆਪਣੀ ਗੱਲ ਰੱਖੋ। ਵੈਦ ਸਾਹਿਬ ਆਪਾਂ ਟਾਈਮ ਵੇਸਟ ਕਰ ਰਹੇ ਹਾਂ, ਵੈਦ ਸਾਹਿਬ ਬੋਲੋ। ਦੇਖੋ ਮੈਂ ਪਹਿਲਾਂ ਤੀਨੂ ਜੀ ਨੂੰ ਬੇਨਤੀ ਕਰੂੰਗਾ, ਬੜੇ ਸੀਜ਼ਨਡ ਪੋਲੀਟੀਸ਼ੀਅਨ ਨੇ ਤੀਨੂ ਜੀ, ਹੁਣ ਮੇਰੀਆਂ ਗੱਲਾਂ ਦਾ ਨਾ ਜਵਾਬ ਲੈ ਲਿਓ। ਤੁਹਾਡੀਆਂ ਗੱਲਾਂ ਦਾ ਮੈਨੂੰ ਵੀ ਕੇਪੀ ਰਾਣਾ ਜੀ ਬਿਲਕੁਲ ਤੀਨੂ ਜੀ ਟਾਈਮ ਮਿਲੂਗਾ ਤੁਹਾਨੂੰ। ਤੁਸੀਂ ਦੇਖੋ ਜੇ ਤਾਂ ਤੁਸੀਂ ਗੱਲਾਂ ਸੁਣਨੀਆਂ ਨੇ, ਤੁਹਾਡੇ ਚ ਜਿਗਰਾ ਹੈਗਾ, ਮਾਦਾ ਹੈਗਾ ਸੁਣਨ ਦਾ, ਜਿਗਰਾ ਬਹੁਤ ਆ। ਜੇ ਤੁਸੀਂ ਟਾਈਮ ਨਹੀਂ ਦੇਣਾ ਦੂਜੇ ਬੰਦੇ ਨੂੰ ਚੁੱਪ ਨਹੀਂ ਕਰਾਉਣਾ। ਵੈਦ ਸਾਹਿਬ ਬੋਲੋ ਪਲੀਜ਼, ਟੀਨੂ ਜੀ ਪਲੀਜ਼ ਨਾ ਬੋਲਿਓ ਸਰ, ਟੀਨੂ ਜੀ ਪਲੀਜ਼। ਹਾਂਜੀ ਵੈਦ ਸਾਹਿਬ, ਆਮ ਨਾਟ ਗੈਟਿੰਗ ਟਾਈਮ। ਹਾਂ ਬੋਲੋ ਵੈਦ ਸਾਹਿਬ। ਪਹਿਲੀ ਗੱਲ, ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ 3.5 ਸਾਲਾਂ ਦੇ ਵਿੱਚ 12ਵਾਂ ਸੈਸ਼ਨ ਹੋ ਰਿਹਾ, ਇੱਕ ਵੀ ਸੈਸ਼ਨ ਇਹਨਾਂ ਨੇ ਇੱਕ ਵੀ ਦਿਨ ਪੂਰਾ ਅਟੈਂਡ ਨਹੀਂ ਕੀਤਾ। ਇਹ ਸਾਰੀ ਦੁਨੀਆ ਨੂੰ ਪਤਾ, ਸਾਰੇ ਲੋਕਾਂ ਨੂੰ ਪਤਾ। ਇਹ ਅੱਜ ਮੁੱਦਿਆਂ ਦੀ ਗੱਲ ਕਰਦੇ ਨੇ, ਇਹਨਾਂ ਨੇ ਉੱਥੇ ਕੋਈ ਚੱਜ ਦਾ ਮੁੱਦਾ ਨਹੀਂ ਉੱਥੇ ਉਠਾਇਆ, ਕਿਉਂਕਿ ਇਹਨਾਂ ਦੇ ਆਪਣੇ ਖਿਲਾਫ ਇੰਨਾ ਕੁਛ ਸੀਗਾ। ਇਹਨਾਂ ਨੇ ਮਾਈਨਿੰਗ ਦੀ ਗੱਲ ਕੀਤੀ ਹੈ, ਮਾਈਨਿੰਗ ਦਾ ਟੀਨੂ ਜੀ ਤੁਸੀਂ 10 ਸਾਲਾਂ 'ਚ 317 ਕਰੋੜ ਰੁਪਈਆ ਸਰਕਾਰ ਨੂੰ ਜਮ੍ਹਾਂ ਕਰਾਇਆ ਤੇ 1200 ਕਰੋੜ ਰੁਪਈਆ ਖਾਧਾ ਸਾਡੀ ਸਰਕਾਰ ਨੇ ਆਉਂਦੇ। ਸੁਣ ਲਓ, ਜੀ ਵਿੱਚ ਕਿਉਂ ਬੋਲਦੇ ਹੋ? ਹਾਂਜੀ ਵੈਸਾ ਵੈਸਾ ਬੋਲੋ ਨਾ, ਵਿੱਚ ਕਿਉਂ ਬੋਲਦੇ ਹੋ? ਤੇਰੇ ਕੋਲ ਡਾਟਾ ਦਾ ਮੇਰੇ ਕੋਲ ਮੇਰੇ ਕੋਲ ਸਰਕਾਰ ਨੂੰ ਮਾਈਕ ਬੰਦ ਕਰਾ ਦੇਣਾ ਤੁਸੀਂ 12 ਸੈਸ਼ਨਾਂ ਦੇ ਵਿੱਚ ਇੱਕ ਦਿਨ ਵੀ ਤੁਸੀਂ ਸੈਸ਼ਨ ਪੂਰਾ ਨਹੀਂ ਅਟੈਂਡ ਕੀਤਾ। ਮੈਂ ਤੇ ਅਮਨ ਅਰੋੜਾ ਉਹਦੇ ਗਵਾਹ ਆ, ਠੀਕ ਹੈ? ਤੁਸੀਂ ਅਮਨ ਅਰੋੜਾ ਜੀ ਗਵਾਹ ਨੇ, ਕਿਉਂ ਝੂਠ ਬੋਲਦੇ? ਵੈਸਾ ਇੱਕ ਮਿੰਟ ਜੀ ਪਲੀਜ਼, ਵੈਸਾ ਤੁਸੀਂ ਰੇਤ ਮਾਫੀਆ ਜ਼ਿਕਰ ਕਰ ਲਿਆ ਵੈਸਾ, ਤੁਸੀਂ ਮੂੰਹ ਸੁੱਚਾ ਲੈ ਕੇ ਆਉਂਦੇ ਹੋ ਉੱਥੋਂ ਵੈਸਾ, ਤੁਸੀਂ ਮੂੰਹ ਸੁੱਚਾ ਲੈ ਕੇ ਆਉਂਦੇ ਤੁਸੀਂ ਵੈਸਾ, ਸੁਣ ਕੇ ਉੱਥੇ ਤਾਂ ਬੋਲਦੇ ਨਹੀਂ। ਇੱਕ ਮਿੰਟ ਪਲੀਜ਼, ਵੈਸਾ ਤੁਸੀਂ ਰੇਤ ਮਾਫੀਆ ਜ਼ਿਕਰ ਕੀਤਾ ਵੈਦ ਸਾਹਿਬ, ਤੁਸੀਂ ਰੋਪੜ ਦੇ ਵਿੱਚ CBI ਜਾਂਚ ਬਾਰੇ ਕੁਝ ਬੋਲਣਾ ਚਾਹੋਗੇ ਸਰ? ਉਹ ਵਿਧਾਨ ਸਭਾ ਤੋਂ ਆਉਣਾ ਨਹੀਂ ਮੁੱਦਾ ਮੈਨੂੰ ਲੱਗਦਾ। ਬਿਲਕੁਲ ਮੈਂ ਬੋਲਣਾ ਚਾਹੁੰਦਾ CBI ਦੇ ਲਈ, ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਬੰਦੇ ਗਲਤ ਕਰਦੇ ਆ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ 100%। ਇਹ ਕੈਪਟਨ ਅਮਰਿੰਦਰ ਸਿੰਘ ਦੀ ਪਾਲਿਸੀ ਹੈ ਜਿਹੜੀ ਗੱਲ ਇਹ ਕਰਦੇ ਨੇ, ਥੋੜੀ ਬਿਠਾਈ ਹੈ ਹਾਈ ਕੋਰਟ ਨੇ ਭੇਜਿਆ ਸੀ। ਉਹ ਮੈਂ ਕਹਿੰਦਾ ਜੀ ਹਾਈ ਕੋਰਟ ਨੇ ਬਿਠਾਈ ਸੀ, ਵੀ ਐਕਸੈਪਟ CBI ਇਨਕੁਆਇਰੀ। ਸ਼ਰਾਬ ਕਾਂਡ ਤੇ ਡਿਬੇਟ ਹੋਊਗੀ ਸਰ ਉੱਥੇ? ਆਰਡੀਨੈਂਸ ਦਾ ਤੁਸੀਂ ਦੱਸਤਾ ਮੈਨੂੰ, ਸ਼ਰਾਬ ਕਾਂਡ ਤੇ ਡਿਬੇਟ ਹੋਊਗੀ ਉੱਥੇ? KPG ਇਹ ਗੱਲਾਂ ਲੁਕੀਆਂ ਛਿਪੀਆਂ ਨਹੀਂ, ਇਹ ਕੋਈ ਲੁਕੋਈਆਂ ਹੋਈਆਂ ਗੱਲਾਂ ਨਹੀਂ ਹੈ। ਇਹ ਜਿਹੜਾ ਸੈਸ਼ਨ ਹੈਗਾ, ਇਹ ਜਿਹੜਾ ਸੈਸ਼ਨ ਇੱਕ ਦਿਨ ਦਾ ਰੱਖਿਆ ਗਿਆ, ਇਹ ਜਿਹੜਾ ਪੈਂਡੇਮਿਕ ਹੈ ਕਰੋਨਾ ਕਰਕੇ ਰੱਖਿਆ ਗਿਆ। ਕੈਪਟਨ ਸਾਹਿਬ ਨੇ ਅੱਜ ਕਲੈਰੀਫਾਈ ਕੀਤਾ, ਆ ਜਦੋਂ ਹੁਣ ਸੈਸ਼ਨ ਇਸ ਤੋਂ ਬਾਅਦ ਹੋਏਗਾ 40 ਦਿਨ ਦਾ ਸੈਸ਼ਨ ਕਰ ਦਿਆਂਗੇ, ਜੋ ਮਰਜ਼ੀ ਮੁੱਦੇ ਰੱਖ ਲੈਣ, ਠੀਕ ਹੈ? ਹਾਂ ਟੀਨੂ ਜੀ, ਮੇਰੀ ਗੱਲ ਸੁਣੋ KP ਜੀ ਨੂੰ,
बिल्कुल गलत गल कर रहे हो तुसी, मेरी गल पूरी नहीं हाले हुई ना, मैंने अमन जी की गल का जवाब लैन दिता ना तुसी टीनू जी का दिता। आ जी टीनू जी ने गल्लां कीतियां ने जो श्रोमणी अकाली दल ने 10 साल किया वो टीनू जी तुहानू जवाब है जेड़े असीं काम कीते तुसी एक भी नहीं कीता उदां दा केड़ा काम कीता है तुसी जेड़े बनाईयां ना रास्ता बनाईयां तुसी पिछली बार मन्ने सी 2 लाख रास्ता बनाईयां ना असीं यादगारां 2 लाख करोड़ पूरी कीती ना असीं सिर कर्जा चढ़ा गए तुसी 2 लाख करोड़ तुसी किन्ना करता चढ़ाया बड़े बड़े सियाने समझदार हो एक सवाल का पोस्ट मैट्रिक स्कॉलरशिप का मुद्दा आऊगा सर विधानसभा कभी भी नहीं बोले एक बार भी नहीं बोले तीनू जी गलत गल कर रहे हो झूठ ना बोलो तुसी पब्लिक च बैठे हो मेरी तुसी क्यों झूठ बोलदे हो अभी अकाली दल कभी बोले नहीं विधानसभा बोलो तुहाडी बस करा दी दी असी बोल बोल के केड़े तुसी मंत्री मुंह थल्ले का सेशन ही नहीं कोई अटेंड कीता 309 चलो 309 वैसा प्लीज वैसा हुण तुसी थोड़ा होल्ड कर लो वैसा तुसी थोड़ा होल्ड कर लो हुण सेशन कुमार टीनू ना करो प्लीज टीनू जी ਤੀਨੂ ਜੀ ਤੁਸੀਂ ਕਿਹੜੇ ਮੁੱਦੇ ਲੈ ਕੇ ਜਾਣਾ ਚਾਹੁੰਦੇ ਹੋ ਉੱਥੇ ਜੇ ਤੁਸੀਂ ਸੈਸ਼ਨ ਵਿੱਚ ਜਾਂਦੇ ਹੋ ਤੀਨੂ ਜੀ ਲੋ ਸੁਣੋ ਇਹਨੂੰ ਲੋ ਸੁਣੋ ਫਿਰ ਇੱਕ ਮਿੰਟ ਇੱਕ ਮਿੰਟ ਵੈਸ ਸਾਹਿਬ ਪਲੀਜ਼ ਤੁਹਾਨੂੰ ਟਾਈਮ ਦੇ ਦਾਂ ਨਾ ਹੁਣ ਸਰਕਾਰ ਨੇ 125 ਬੰਦਾ ਸ਼ਰਾਬ ਜਾਲੀ ਸ਼ਰਾਬ ਨਾਲ ਕਾਂਗਰਸ ਨੇ ਮਾਰ ਦਿੱਤਾ ਇਹਨਾਂ ਨੇ 76000 ਬੰਦੇ ਦੀ 12 ਵਾਰੀ ਬਿਜਲੀ ਮਹਿੰਗੀ ਕੱਤੀ ਇਹਨਾਂ ਨੇ ਮਾਈਨਿੰਗ ਮਾਫੀਆ ਚੋਰੇ ਲੱਗੇ ਹੋਏ ਸਾਰੇ ਵੈਸਾ ਪਲੀਜ਼ ਇਹ ਮੁਲਾਜ਼ਮਾਂ ਨਾਲ ਕੀਤਾ ਵਾਅਦਾ ਇੱਕ ਨਹੀਂ ਪੂਰਾ ਕੀਤਾ ਗ੍ਰੰਥ ਸਾਹਿਬ ਦੀ ਬੇਅਦਬੀ ਇਹਨਾਂ ਨੇ ਉਹਨਾਂ ਦਾ ਦੱਸੋ ਡੀਏ ਦੀ ਕਿਸ਼ਤ ਤੇ ਕਿੱਥੇ ਤੀਨੂ ਜੀ ਇੱਕ ਮਿੰਟ ਪਲੀਜ਼ ਵੈਸਾ ਪਲੀਜ਼ ਵੈਸਾ ਮੇਦਾ ਨਾ ਕਰੋ ਵੈਸਾ ਪਲੀਜ਼ ਵੈਸਾ ਤੀਨੂ ਜੀ ਤੁਸੀਂ ਇੱਕ ਮੁੱਦੇ ਗੱਲ ਕੀਤੀ ਸ਼ਰਾਬ ਕਾਂਡ ਦੀ ਤੁਸੀਂ ਇਹ ਮੁੱਦਾ ਚੁੱਕਣਾ ਚਾਹੁੰਦੇ ਆ ਰਿਹਾ ਅਮਰ ਅਰੋੜਾ ਜੀ ਆ ਰਿਹਾ ਤੁਸੀਂ ਸ਼ਰਾਬ ਕਾਂਡ ਦੀ ਗੱਲ ਕੀਤੀ ਹੈ ਸਰ ਜਿਹੜਾ ਤੁਹਾਡੀ ਸਰਕਾਰ ਵੇਲੇ ਇੱਕ ਮਿੰਟ ਸਰ ਤੀਨੂ ਜੀ ਸਰ ਸੁਣ ਲਓ ਤੀਨੂ ਜੀ ਸਰ ਸਵਾਲ ਤਾਂ ਸੁਣ ਲਓ ਨਾ ਤੀਨੂ ਜੀ ਇਹਨਾਂ ਦੀ ਖੁਦਕਸ਼ੀ ਵਾਲੇ ਮੁੱਦੇ ਹੋਏ ਆਪਾਂ ਨੂੰ ਪਤਾ ਤੀਨੂ ਜੀ ਆਪਾਂ ਸਵਾਲ ਕਿਉਂ ਨਹੀਂ ਸੁਣਨਾ ਚਾਹੁੰਦੇ ਤੀਨੂ ਜੀ ਆਪਾਂ ਸਵਾਲ ਕਿਉਂ ਨਹੀਂ ਸੁਣਨਾ ਚਾਹੁੰਦੇ ਤੁਹਾਡਾ ਬਾਬਾ ਕਿੱਥੇ ਗਿਆ ਤੀਨੂ ਜੀ ਸ਼੍ਰੋਮਣੀ ਅਕਾਲੀ ਦਲ ਕੋਲੇ ਤੀਨੂ ਜੀ ਆ ਲੋਕਾਂ ਨੂੰ ਰੋਲਣ ਜਾ ਰਹੇ ਹੋ ਪੰਜਾਬ ਵੈਸ ਸਾਹਿਬ ਪਲੀਜ਼ ਵੈਸ ਸਾਹਿਬ ਇਹਦਾ ਨਾ ਕਰੋ ਤੁਸੀਂ 3.5 ਪੌੜੇ 4 ਸਾਲ ਚ ਤੁਸੀਂ ਪੰਜਾਬ ਬਰਬਾਦ ਕਰ ਦਿੱਤਾ ਟੀਨੂ ਜੀ ਵੈਸ ਸਾਹਿਬ ਪਲੀਜ਼ ਚੁੱਪ ਕਰ ਜਾਓ ਤੁਹਾਨੂੰ ਪੰਜਾਬ ਸਾਰਾ ਸੁਣਦਾ ਪਿਆ ਜੀ ਤੁਸੀਂ ਇੱਦਾਂ ਬਹਿਸ ਕਰੋਗੇ ਉੱਥੇ मैं वैसे माइक तो बंद नहीं करना चाहता मेला तो बंद करने पैने टीनू जी वैसे सब करिए बंद चंगा लगता है हाँ जी अमर अरोड़ा जी बोलो प्लीज एक मिनट वैस साहब प्लीज आप ना करिए ना आप पढ़े लिखे आप की दस रहे लोगों हाँ जी अमरोड़ा देखो पानी बधाने जिन्नी मर्जी पालो मैं सिर्फ दो गल्लां करनियां चाहुंदा नंबर एक जिहड़ी वैद साहब ने मेरे तो पुछी सी कि अकाली दल आउंदा कि नहीं आउंदा की मुद्दे चकदा मैं इहदे वास्ते एक बड़ा वधिया सोल्यूशन स्पीकर साहब नूं दित्ता सीगा कि जी तुसीं लाइव टैलीकास्ट कर दो सारियां प्रोसीडिंग जे विधानसभा लोक सभा राज सभा ते बहुत सारियां स्टेटां दी प्रोसीडिंग लाइव हो सकदियां ने बाहरले मुल्कां च बहुत हुंदियां ने ते इत्थे आपे लोक डिसाइड कर लैणगे कि कौन की मुद्दे चकदा ते किहदी परफॉर्मेंस किहो जी है स्पीकर साहब ने नहीं सुनिया मैं जनवरी 2019 दे विच स्पीकर विधानसभा नूं हाई कोर्ट तो ऑर्डर भी लिया के देते पर हजे तक स्पीकर साहब ने उहदे उपर कार्रवाई कोई नहीं की है नंबर एक एक सैकंड बस एक मिनट होर लूंगा दूजी गल जिहड़ी कीती कि ना मेरे दोनों वीरां ने करजे की मैं दसना चाहूंगा कि दोनों की परफॉर्मेंस की है 2007 दे विच पंजाब दे सिर 51000 करोड़ का करजा सीगा 17 च जदों अकाली दल गया
प्लीज ऐदा ना करो। हाँ जी उस तो सतारा 2017 जो 1,96,000 करोड़ सीगा दो साल करजा 2,94,000 करोड़ हो जाऊगा, यानी कि 5 साल ने 98,000 करोड़ का करजा जिहड़ा करोड़ हर साल चढ़ाया हर साल करजा चढ़ा के जाएंगे। बहुत बहुत धन्यवाद अमरोड़ा, तुहाडा पवन कमाटी नूं तुहाडा बहुत धन्यवाद, वैद साहब तुहाडा भी बहुत धन्यवाद, मेरे को वक्त नहीं है सर, वक्त नहीं है, बहुत धन्यवाद तुहाडा, बहुत धन्यवाद तुहाडा सारिआं दा, बहुत धन्यवाद। एमएलए टेस्ट विच इह साजिश वाला वायरस कित्थों आया, असीं सवाल इत्थों शुरू कीता सी, पर असल विच वायरस पंजाब दे उत्ते करजे दा, पंजाब दी जवानी ते किसानी दे उत्ते किहो जिही डिबेट होणी चाहीदी है, इह तुसीं इह ट्रेलर देख चुके हो, जे लाइव टैलीकास्ट हो गया उदों ਉੱਥੋਂ ਦੇ ਆਗੂ ਜਿਹੜੇ ਸਦਨ 'ਚ ਬੈਠੇ ਹੋਣਗੇ ਉਹ ਕਿਸ ਤਰੀਕੇ ਨਾਲ ਪੇਸ਼ ਹੁੰਦੇ ਆ, ਕੁਝ ਤਸਵੀਰਾਂ ਤੁਸੀਂ ਕਦੇ ਕਦਾਈ ਗਾਹੇ ਵਗਾਹੇ ਦੇਖ ਲੈਂਦੇ ਹੋ, ਪਰ ਸਾਡਾ ਮਕਸਦ ਹੁੰਦਾ ਕਿ ਤੁਹਾਡੇ ਸਾਹਮਣੇ ਮੁੱਦੇ ਰੱਖੇ ਜਾਣ, ਤੁਹਾਡੇ ਮੁੱਦਿਆਂ 'ਤੇ ਡਿਬੇਟ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਹੋ ਜਿਹਾ ਸਟੈਂਡ ਆ ਤੁਹਾਡੀ ਸਿਆਸਤ ਤੁਹਾਡੇ ਆਗੂ ਲੈਂਦੇ ਆ, ਉਹ ਸਟੈਂਡ ਆ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਅੱਗੇ ਰੱਖਿਆ ਜਾਵੇ, ਸਟੈਂਡ ਤੁਸੀਂ ਦੇਖ ਲਿਆ, ਹੁਣ ਸਰਕਾਰ ਦਾ ਸਟੈਂਡ ਕੀ ਹੈ ਕਿ ਕਰੋਨਾ ਟੈਸਟ ਦੇ ਨਾਂ 'ਤੇ ਇਹ ਜਾਂਚ ਕਰਾਈ ਜਾਊਗੀ, ਜਿਹੜਾ ਇਹਨਾਂ ਵਿਧਾਇਕਾਂ ਨੂੰ ਖਦਸ਼ਾ ਹੈਗਾ, ਜਾਂ ਪ੍ਰੋਟੋਕੋਲ ਦੇ ਤਹਿਤ ਜੋ ਗਾਈਡਲਾਈਨਸ ਹੈਗੀਆਂ ਉਸ ਦੇ ਤਹਿਤ ਇਹ ਦੋਨੋਂ ਪਾਰਟੀਆਂ ਦੇ ਵਿਧਾਇਕ ਹੈ ਜਿਹੜੇ ਉਹ ਸੈਸ਼ਨ ਤੋਂ ਬਾਹਰ ਰਹਿਣਗੇ। ਅਸੀਂ ਇਸ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਸਰਕਾਰ ਇਸ 'ਤੇ ਕੀ ਫੈਸਲਾ ਲੈਂਦੀ ਹੈ, ਮੈਡੀਕਲ ਸਾਇੰਸ 'ਤੇ ਪੋਲੀਟੀਕਲ ਸਾਇੰਸ ਭਾਰੂ ਪੈਂਦੀ ਹੈ, ਜਾਂ ਮੈਡੀਕਲ ਸਾਇੰਸ ਨੂੰ ਪੋਲੀਟੀਕਲ ਸਾਇੰਸ ਸਮਝਦੀ ਹੈ, ਇਹ ਸਾਰੇ ਸਵਾਲਾਂ ਦਾ ਜਵਾਬ ਹੈ ਜਿਹੜਾ ਉਸ ਦਿਨ ਮਿਲੇਗਾ ਜਦੋਂ ਸਰਕਾਰ ਦੱਸੇਗੀ, ਜਦੋਂ ਸਪੀਕਰ ਸਾਹਿਬ ਦੱਸਣਗੇ ਕੌਣ ਕੌਣ ਆ ਰਿਹਾ ਅਤੇ ਕੌਣ ਕੌਣ ਨਹੀਂ ਆ ਰਿਹਾ, ਅਤੇ ਜਦੋਂ ਕੌਣ ਕੌਣ ਆ ਰਿਹਾ ਅਤੇ ਕੌਣ ਕੌਣ ਨਹੀਂ ਆ ਰਿਹਾ ਦਾ ਫੈਸਲਾ ਹੋ ਜਾਊਗਾ, ਉਸ ਤੋਂ ਬਾਅਦ ਮੈਂ ਤੁਹਾਨੂੰ ਇਸੇ ਡਿਬੇਟ 'ਚ ਆ ਕੇ ਦੱਸੂੰਗਾ ਤੁਹਾਡੇ ਕਿਹੜੇ ਕਿਹੜੇ ਮੁੱਦੇ ਉੱਥੇ ਚੁੱਕੇ ਗਏ, ਕਿੰਨੇ ਮਿੰਟ ਗੱਲ ਹੋਈ ਆ, ਸਾਰਾ ਲੇਖਾ ਜੋਖਾ ਲੈ ਕੇ ਆਊਗਾ। ਬਹੁਤ ਧੰਨਵਾਦ।